ਮਿੱਤਰਾਂ ਪਿਆਰਿਆਂ ਨੂੰ ਚੰਨ ਅਤੇ ਸਿਤਾਰਿਆਂ ਨੂੰ ਅਤੇ ਜਸ ਪੰਜਾਬੀ ਦੇਖਣ ਵਾਲੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਜਾਣੀ ਜਗਤਾਰ ਸਿੰਘ ਜੱਗੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਬ, ਸਲਾਮ, ਹੈਲੋ ਹੈ ਅਤੇ ਨਾਲ ਨਾਲ ਬਹੁਤ ਬਹੁਤ ਨਿੱਘਾ ਸਵਾਗਤ ਜੀ ਅੱਜ ਦੇ ਇਸ ਲਾਈਵ ਸ਼ੋ ਦੇ ਵਿੱਚ। ਅੱਜ ਥੋੜ੍ਹੀਆਂ ਚੁਗਲੀਆਂ ਕਰੀ ਦੀਆਂ, ਪਰ ਉਦੋਂ ਪਹਿਲਾਂ ਇੱਕ ਚੁਗਲੀ ਜਿਹੜੀ ਕਰ ਲਈਏ, ਜਿਹੜੀ ਕਿ ਮੈਨੂੰ ਲੱਗਦਾ ਉਹ ਜਾਣ ਕੇ ਹੀ ਕਰਵਾਉਂਦੇ ਨੇ ਇਹੋ ਜਿਹੀ ਚੁਗਲੀ, ਜਿਹੜੇ ਲੀਡਰ ਨੇ ਜਾਂ ਜਿਹੜੀਆਂ ਪਾਰਟੀਆਂ ਨੇ ਜਾਂ ਜਿਹੜੀਆਂ ਸਰਕਾਰਾਂ ਨੇ, ਇਹੋ ਜਿਹੀ ਉਹਨਾਂ ਨੇ ਇੱਕ ਚੁਗਲੀ ਜੀ ਕਰ ਛੱਡਣੀ ਦੂਏ ਚੌਥੇ ਦਿਨ ਮਾੜੀ ਗਵਾਂਢਣ ਵਾਂਗੂ, ਵੀ ਦੂਜੀ ਗਵਾਂਢਣ ਜਿਹੜੀ ਹੈ ਮੁੜ ਕੇ ਉਹ ਲੜੀ ਜਾਵੇ, ਰੌਲਾ ਪਾਈ ਜਾਵੇ, ਉਹ ਜਿਹੜੀ ਦੂਜੀ ਗਵਾਂਢਣ ਹੈ ਉਹ ਚੁਗਲੀ ਕਰਕੇ ਚੁੱਪ ਕਰ ਜਾਂਦੀ ਹੈ। ਜਦੋਂ ਉਹ ਗਵਾਂਢਣ ਚੁੱਪ ਕਰ ਜਾਂਦੀ ਹੈ ਫਿਰ ਚੁਗਲੀ ਕਰਨ ਦੀ, ਫਿਰ ਉਹ ਰੌਲਾ ਪਾਉਣ ਲੱਗ ਪੈਂਦੀ ਹੈ। ਇੱਦਾਂ ਹੀ ਹੁਣੇ ਹੁਣੇ ਤਾਜ਼ਾ ਬਿਆਨ ਆਇਆ ਕਿਹੜਾ ਉਹ ਹੈਗਾ ਜਿਹੜਾ RSS ਦਾ ਮੋਹਨ ਭਾਗਵਤ ਕੀ ਇਹਦਾ ਨਾਂ ਆ, ਕਹਿੰਦਾ ਵੀ ਹਿੰਦੂ ਜਿਹੜਾ ਰਾਸ਼ਟਰ ਹੈਗਾ ਇਹ ਭਾਰਤ ਹਿੰਦੂ ਰਾਸ਼ਟਰ ਆ, ਉਹਨੂੰ ਕਿਹੜਾ ਸਮਝਾਵੇ ਵੀ ਪਤੰਦਰਾ ਭਾਰਤ ਜਿਹੜਾ ਹੈਗਾ ਉਹਦੇ 'ਚ ਬਹੁਤ ਸਾਰਾ ਸੱਭਿਆਚਾਰ ਅਲੱਗ ਅਲੱਗ ਹੈਗਾ, ਬਹੁਤ ਸਾਰੀਆਂ ਕੌਮਾਂ ਨਾਲ ਮਿਲ ਕੇ, ਬਹੁਤ ਸਾਰੇ ਸਟੇਟਾਂ ਜਿਹੜੀਆਂ ਹੈਗੀਆਂ ਨੇ ਅਲੱਗ ਅਲੱਗ, ਮੇਰੇ ਖਿਆਲ ਭਾਰਤ ਇੱਕੋ ਇੱਕ ਦੇਸ਼ ਹੈ ਜਿਹੜਾ ਬਹੁਤ ਕਲਚਰ ਅਸੀਂ ਕਹਿੰਦੇ ਹਾਂ, ਅਤੇ ਬਹੁਤ ਜਿਹੜੀ ਸਟੇਟ ਆ, ਬਹੁਤ ਭਾਸ਼ਾ, ਸਭ ਤੋਂ ਵੱਧ ਭਾਸ਼ਾਵਾਂ ਜਿਹੜੀਆਂ ਭਾਰਤ ਦੇ ਵਿੱਚ ਹੋਣਗੀਆਂ। ਇਹ ਹੁਣ ਜਾਣ ਬੁੱਝ ਕੇ ਪੰਗੇ ਲਈ ਜਾਂਦੇ ਨੇ, ਚਲੋ ਪਰਮਾਤਮਾ ਭਲੀ ਕਰੇ ਜੀ। ਆਪਾਂ ਗੱਲ ਕਰਦੇ ਹਾਂ ਅੱਜ ਦੇ ਸ਼ੋਅ ਦੀ, ਅੱਜ ਦੇ ਸ਼ੋਅ ਦੇ ਵਿੱਚ ਚੁਗਲੀ ਕਰੀ ਦੀ ਆਪਾਂ, ਉਹ ਅੱਜ ਅਗਰ ਗੱਲ ਕਰੀਏ ਤਾਂ ਇੱਕ ਵਾਰ ਫਿਰ ਜਿਹੜੇ ਲੋਕ ਵਿਸ਼ਵਾਸ, ਇੱਕ ਵਿਸ਼ਵਾਸ ਹੁੰਦਾ, ਇੱਕ ਲੋਕ ਵਿਸ਼ਵਾਸ ਹੁੰਦੇ ਨੇ, ਇੱਕ ਅੰਧ ਵਿਸ਼ਵਾਸ ਹੁੰਦਾ ਹੈ। ਸਾਰਾ ਕੁਛ ਹੀ ਸਾਡੇ ਕੋਲ ਬਹੁਤ ਹੈ, ਪੰਜਾਬੀਆਂ 'ਚ ਵਿਸ਼ਵਾਸ ਵੀ ਕਰਨ ਲੱਗਦੇ ਆ ਤਾਂ ਸਿਰਾ ਲਾ ਦਿੰਦੇ ਨੇ। ਲੋਕ ਵਿਸ਼ਵਾਸ ਜਿਹੜੇ ਸਾਡੇ ਹੈਗੇ ਨੇ ਉਹਨਾਂ ਨੂੰ ਵੀ ਅਸੀਂ ਜਦੋਂ ਕਰਦੇ ਹਾਂ ਤਾਂ ਲੋਕ ਵਿਸ਼ਵਾਸ ਵੀ ਸਾਰੇ ਸ਼ੁਰੂ ਤੋਂ ਮੰਨਦੇ ਆਉਂਦੇ, ਤਾਂ ਅੰਧ ਵਿਸ਼ਵਾਸ ਵੀ ਸੁੱਖ ਨਾਲ ਵਾਹਵਾ ਹੈਗਾ ਪੰਜਾਬ ਦੇ ਵਿੱਚ। ਲੋਕ ਵਿਸ਼ਵਾਸਾਂ ਦੀ ਅਗਰ ਗੱਲ ਕਰੀਏ, ਅਕਸਰ ਆਪਾਂ ਕਰੀਦੀ ਹੈ ਇਹ ਲੋਕ ਵਿਸ਼ਵਾਸ ਉਹ ਨੇ, ਲੋਕ ਵਿਸ਼ਵਾਸ ਮਤਲਬ ਜਿਹਦੇ ਵਿੱਚ ਲੋਕਾਂ ਦਾ ਵਿਸ਼ਵਾਸ ਹੈ। ਔਰ ਅਸੀਂ ਹੁਣ ਥੋੜ੍ਹਾ ਬਹੁਤ ਫਰਕ ਪੈ ਗਿਆ, ਪਰ ਅਜੇ ਵੀ ਜ਼ਿਆਦਾ ਨਹੀਂ ਪਿਆ। ਪੰਜਾਬ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਲੋਕ ਵਿਸ਼ਵਾਸ ਜਿਹੜੇ ਸਦੀਆਂ 'ਚੋਂ ਚੱਲੇ ਆਉਂਦੇ ਨੇ ਉਹ ਅੱਜ ਵੀ ਚੱਲਦੇ ਨੇ। ਲੋਕਾਂ ਦਾ ਵਿਸ਼ਵਾਸ ਇਹ ਹੈ ਕਿ ਜੇ ਘਰੋਂ ਬਾਹਰ ਨਿਕਲਣ ਲੱਗੇ ਛਿੱਕ ਵੱਜੇ ਤਾਂ ਬਜਾਏ ਇਹਦੇ ਕਿ ਗੋਡ ਬਲੈਸ ਯੂ ਕਹਿੰਦੇ ਨੇ ਇੱਧਰਲੇ ਮੁਲਕਾਂ 'ਚ, ਤਾਂ ਉਹ ਜਿਹੜਾ ਬੰਦਾ ਜਾਣ ਲੱਗਾ ਹੁੰਦਾ ਜਿਹਨੂੰ ਛਿੱਕ ਵੱਜੀ ਹੁੰਦੀ ਹੈ ਉਹਦੇ ਮੂੰਹ ਨਿਕਲਦਾ ਦੁਰ ਫਿਟੇ ਮੂੰਹ, ਗੋਡ ਬਲੈਸ ਯੂ ਨਹੀਂ ਨਿਕਲਦਾ, ਮੈਂ ਚੰਗਾ ਭਲਾ ਕੰਮ ਚੱਲਿਆ ਸੀ ਅਤੇ ਮੇਰਾ ਸਾਰਾ ਕੰਮ ਖਰਾਬ ਕਰਕੇ ਰੱਖਤਾ। ਇਹ ਵੀ ਲੋਕ ਵਿਸ਼ਵਾਸ ਹੈ ਕਿ ਆਟਾ ਭੁੜਕਦਾ ਜਦੋਂ, ਆਟਾ ਗੁੰਨਦੀਆਂ ਜਨਾਨੀਆਂ, ਲੇਡੀਜ਼ ਆਟਾ ਗੁੰਨਦੀਆਂ ਸੀ। ਪਰਾਤ ਦੇ ਵਿੱਚ ਅੱਜ ਕੱਲ੍ਹ ਤਾਂ ਸੁੱਖ ਨਾਲ ਪਰਾਤਾਂ ਦਾ ਵੀ ਨਾਮੋ ਨਿਸ਼ਾਨ ਖਤਮ ਹੋ ਗਿਆ। ਪਹਿਲੇ ਸਮਿਆਂ ਦੇ ਵਿੱਚ ਪਰਾਤਾਂ ਜਿਹੜੀਆਂ ਹੁੰਦੀਆਂ ਸੀ ਪਿੱਤਲ ਦੀਆਂ, ਪਰਾਤਾਂ ਐਡੀਆਂ ਥੱਲੇ ਪੜਾਵੇ ਲਵਾਉਣੇ, ਉਹਦੇ ਤਕੜੇ ਚੰਗੇ ਪੜਾਵੇ ਕਲੀ ਵਾਲੇ ਕੋਲੋਂ ਲਵਾਉਣੇ, ਭਾਂਡੇ ਕਲੀ ਕਰਨ ਵਾਲੇ ਕੋਲ, ਤਾਂ ਉਹਦੇ 'ਚ ਆਟਾ ਗੁੰਨਦੇ ਸੀ ਜਦੋਂ ਪਤਾ ਲੱਗਦਾ ਸੀ ਵੀ ਆਟਾ ਜਿਹੜਾ ਗੁੱਝਿਆ ਜਾਂਦਾ ਵੀ ਆਟਾ ਭੁੜਕਦਾ ਸੀ ਉਹ 'ਚ, ਉਦੋਂ ਕਹਿੰਦੇ ਸੀ ਪਰਾਹੁਣਾ ਆਉਣਾ। ਅਤੇ ਅੱਜ ਕੱਲ੍ਹ ਗੱਲ ਕਰੀਏ, ਅੱਜ ਕੱਲ੍ਹ ਤਾਂ ਬਾਟੇ ਜੇ ਪਲਾਸਟਿਕ ਦੇ ਲੈ ਕੇ ਉੱਚੀ ਬੁੜੀਆਂ ਆਟਾ ਉੱਟਾ ਗੁੰਨ ਲੈਂਦੀਆਂ, ਉਹਨਾਂ ਕੋਈ ਚੱਕਰ ਨਹੀਂ ਹੈਗਾ ਪਰਾਤ ਪਰੂਤ ਦਾ ਵੀ ਚਾਹੀਦੀ ਹੁੰਦੀ ਕਿ ਨਹੀਂ ਹੁੰਦੀ ਆਉਣ ਵਾਲੇ ਦਿਨਾਂ 'ਚ। ਪਰਾਤ ਦਾ ਵੀ ਲੋਕਾਂ ਨੂੰ ਮੈਨੂੰ ਲੱਗਦਾ ਚੇਤਾ ਭੁੱਲ ਜਾਣਾ, ਧਰਤੀ ਨੂੰ ਪਿੱਤਲ ਦੀ ਪਰਾਤ ਜਿਹੜੀ ਹੈ ਕਲੀ ਕਰਾਉਂਦੇ ਹੁੰਦੇ ਸੀਗੇ, ਸਾਰਾ ਕੁਛ ਕਰਦੇ ਹੁੰਦੇ। ਚਲੋ ਲੋਕ ਵਿਸ਼ਵਾਸਾਂ ਦੀ ਗੱਲ ਕਰਦੇ ਹਾਂ। ਕਾਂ ਬੋਲਣ ਦਾ ਲੋਕ ਵਿਸ਼ਵਾਸ ਆਪਾਂ ਨੂੰ ਪਤਾ ਕਿ ਪਰਾਹੁਣਾ ਆਉਂਦਾ ਹੈ, ਠੀਕ ਹੈ ਜੀ। ਉਦੋਂ ਬਾਅਦ ਹੋਰ ਕਿਹੜੇ ਬਹੁਤ ਸਾਰੇ ਲੋਕ ਵਿਸ਼ਵਾਸ ਐਸੇ ਨੇ, ਸ਼ੀਸ਼ਾ ਟੁੱਟਣਾ, ਸ਼ੀਸ਼ਾ ਟੁੱਟਣ ਨੂੰ ਮੇਰੇ ਖਿਆਲ ਚੰਗਾ ਸਮਝਿਆ ਜਾਂਦਾ ਵੀ ਜੇ ਸ਼ੀਸ਼ਾ ਟੁੱਟਿਆ ਤਾਂ ਉਹ ਚੰਗਾ, ਇਹ ਵੀ ਇੱਕ ਲੋਕ ਵਿਸ਼ਵਾਸ, ਲੋਕ ਧਾਰਨਾ ਹੈਗੀ ਆ। ਇੱਕ ਲੋਕ ਵਿਸ਼ਵਾਸ ਹੈਗੀ, ਇੱਕ ਮਾਨਤਾਵਾਂ ਨੇ, ਧਾਰਨਾਵਾਂ ਨੇ। ਦਿਨ ਤਿਉਹਾਰਾਂ ਦੇ ਉੱਤੇ ਅਸੀਂ ਜਿਹੜੇ ਲੋਕ ਵਿਸ਼ਵਾਸ ਬਣੇ ਨੇ ਕਿ ਇਸ ਵਾਰ ਦਿਨ ਇੱਦਾਂ ਨਹੀਂ ਕਰਨਾ, ਇਸ ਦਿਨ ਇੱਦਾਂ ਨਹੀਂ ਕਰਨਾ, ਦੁਸਹਿਰੇ ਵਾਲੇ ਦਿਨ ਅਗਰ ਇੱਦਾਂ ਕੀਤਾ ਤਾਂ ਆਹ ਹੋ ਜਾਣਾ, ਦਿਵਾਲੀ ਵਾਲੇ ਦਿਨ ਅਗਰ ਇੱਦਾਂ ਕੀਤਾ ਤਾਂ ਆਹ ਹੋ ਜਾਣਾ, ਇੱਦਾਂ ਨਾ ਕੀਤਾ ਤਾਂ ਆਹ ਹੋ ਜਾਣਾ। ਇਹੋ ਜਿਹੇ ਅਨੇਕਾਂ ਲੋਕ ਵਿਸ਼ਵਾਸ ਜਿਹੜੇ ਬਣੇ ਆ ਉਹ ਅੱਜ ਤੁਹਾਡੇ ਨਾਲ ਸਾਂਝੇ ਕਰਨੇ। ਵੈਸੇ ਮੈਨੂੰ ਇੱਕ ਸਿਆਣੇ ਨੇ, ਮੈਂ ਕਿਹਾ ਉਹਨੂੰ, ਮੈਂ ਕਿਹਾ ਯਾਰ ਕੀ ਹੈ ਬੰਦੇ ਬੇਵਕੂਫ ਬਣਾਈਆਂ ਦੇ ਲੋਕਾਂ ਨੂੰ, ਸਵਾਹੀਆਂ ਪੁੜੀਆਂ ਦੇਖ ਕੇ ਤਾਂ ਕਹਿੰਦੇ ਜੀ ਠੀਕ ਹੋ ਜੂਗੇ, ਸਵਾਹੀਆਂ ਪੁੜੀਆਂ ਨਾਲ ਮੁੰਡਾ ਹੋ ਜੂ, ਕਹਿੰਦੇ ਵੀ ਇਹ ਉਹਨੂੰ, ਮੈਂ ਕਿਹਾ ਵੀ ਇਹ ਰੋਕਣਾ ਚਾਹੀਦਾ, ਇਹ ਕਿਉਂ ਇੱਦਾਂ ਕਰਦੇ ਆ। ਉਹਨਾਂ ਨੇ ਅੱਗੇ ਮੈਨੂੰ ਸਿਆਣੇ ਬੰਦੇ ਨੇ ਸਿਆਣਾ ਜਵਾਬ ਇਹ ਦਿੱਤਾ ਵੀ ਅੱਧਿਓਂ ਵੱਧ ਬਿਮਾਰੀਆਂ ਸਾਡੇ ਦਿਮਾਗ ਦੀਆਂ ਨੇ, ਦਿਮਾਗ ਦੀ ਉਪਜ ਆ, ਸਾਨੂੰ ਬਿਮਾਰੀ ਹੁੰਦੀ ਨਹੀਂ, ਸਾਡੇ ਦਿਮਾਗ 'ਚ ਬੈਠੀ ਹੁੰਦੀ ਹੈ। ਅਗਰ ਉਹ ਸਵਾਹ ਦੀ ਪੁੜੀ ਨਾ ਉਹਦਾ ਦਿਮਾਗ ਦਾ ਵਹਿਮ ਨਿਕਲਦਾ ਤਾਂ ਮਾੜਾ ਵੀ ਕੀ ਹੈ। ਮੈਂ ਕਿਹਾ ਜੀ ਗੱਲ ਤਾਂ ਤੁਹਾਡੀ ਸਹੀ ਹੈ। ਇੱਕ ਬੰਦੇ ਨੂੰ ਕਹਿੰਦੇ ਨੀਂਦ ਆਉਂਦੀ ਨਹੀਂ ਸੀ,
ਨੀਂਦ ਨਹੀਂ ਆਉਣੀ ਸੀ, ਨੀਂਦ ਆਉਂਦੀ ਨਹੀਂ ਸੀ, ਤੇ ਉਹਨੂੰ ਬਥੇਰਾ ਉਹਨੇ ਕਿਹਾ ਹੋਇਆ ਤੂੰ ਐਂ ਕਰਿਆ ਕਰ, ਜੋ ਕਰਿਆ ਕਰ। ਤੇ ਫਿਰ ਇੱਕ ਕਿਸੇ ਸਿਆਣੇ ਕੋਲੇ ਗਿਆ ਤੇ ਉਹਨੇ ਕੈਪਸੂਲ ਦਿੱਤੇ ਵੀ ਪੈਣ ਲੱਗਾ ਖਾ ਲਿਆ ਕਰ। ਇੱਕ ਦੋ ਦਿਨ ਬਾਅਦ ਉਹਨੂੰ ਨੀਂਦ ਆਉਣੀ ਸ਼ੁਰੂ ਹੋ ਗਈ, ਤੇ ਬਾਅਦ ਦੇ ਵਿੱਚ ਇੱਕ ਦਿਨ ਉਹਨੇ ਖਾਣ ਲੱਗੇ ਨੇ ਕਿਤੇ ਕੈਪਸੂਲ ਥੱਲੇ ਡਿੱਗ ਪਿਆ, ਚੱਕਿਆ ਤੇ ਉਹਨੂੰ ਖੋਲ ਲਿਆ, ਸੁੱਟਣ ਤੋਂ ਪਹਿਲਾਂ ਵੀ ਇਹਦੇ 'ਚ ਦੇਖਾਂ ਸੀ ਵੀ ਇਹ ਦਵਾਈ ਕਿਹੜੀ ਹੈ, ਤੇ ਉਹ ਖਾਲੀ ਅੰਦਰੋਂ ਜਾ ਕੇ ਉਹਦੇ ਗਲ ਪੈ ਗਿਆ ਬੰਦੇ ਦੇ, ਡਾਕਟਰ ਦੇ ਜਿਹਨੇ ਵੀ ਕੈਪਸੂਲ ਦਿੱਤੇ ਸੀ ਵੀ ਤੂੰ ਮੈਨੂੰ ਬੇਵਕੂਫ ਬਣਾਉਣਾ, ਖਾਲੀ ਕੈਪਸੂਲ ਦੇ ਕੇ ਤੂੰ ਕਹੀ ਜਾਂਦਾ। ਉਹ ਕਹਿੰਦਾ ਕੈਪਸੂਲਾਂ ਨੂੰ ਛੱਡ, ਤੂੰ ਖਾਲੀ ਸੀ ਕਿ ਭਰੇ, ਤੂੰ ਇਹ ਦੱਸ ਵੀ ਤੈਨੂੰ ਨੀਂਦ ਆ ਗਈ ਕਿ ਨਹੀਂ ਆ ਗਈ। ਕਹਿੰਦਾ ਜੀ ਹਾਂਜੀ ਨੀਂਦ ਤਾਂ ਆ ਗਈ ਜੀ। ਸੋ ਦਿਮਾਗ ਦੇ ਵਿੱਚ ਬੈਠੀ ਉਹ ਚੀਜ਼ਾਂ, ਇੱਦਾਂ ਹੀ ਲੋਕ ਵਿਸ਼ਵਾਸ ਜਿਹੜੇ ਹੈਗੇ ਨੇ ਬਹੁਤ ਸਾਰੇ ਬਣੇ ਹੋਏ ਨੇ, ਪਰ ਮੈਂ ਅੱਜ ਲੋਕ ਵਿਸ਼ਵਾਸ ਦੀ ਗੱਲ ਨਹੀਂ ਕਰਨੀ, ਅੱਜ ਗੱਲ ਕਰਨੀ ਹੈ। ਮੈਨੂੰ ਸਾਡੇ ਇੱਥੋਂ ਭੈਣ ਜੀ ਹੈਗੇ ਨੇ ਰਵਿੰਦਰ ਕੌਰ ਇੱਕ, ਉਹਨਾਂ ਨੇ ਕਾਫੀ ਦੇਰ ਪਹਿਲਾਂ ਕਿਹਾ ਸੀ ਵੀ ਦੁਸਹਿਰੇ 'ਤੇ ਇਹ ਚੀਜ਼ ਸਾਂਝੀ ਕਰੀ। ਇਹ ਮਾਲਵੇ ਦਾ ਸ਼ਾਇਦ ਰਿਵਾਜ਼ ਕਹਿ ਲਓ, ਚਾਹੇ ਲੋਕ ਵਿਸ਼ਵਾਸ ਕਹਿ ਲਓ, ਚਾਹੇ ਮਾਨਤਾ ਕਹਿ ਲਓ। ਬਹੁਤ ਸਾਰੀਆਂ ਧਾਰਨਾਵਾਂ ਚੰਗੀਆਂ ਨੇ ਵੀ ਆਹ ਕੰਮ ਕਰੋ ਅਤੇ ਇਹ ਹੁੰਦਾ ਅਤੇ ਆਹ ਕੰਮ ਕਰੋ ਅਤੇ ਨਾ ਹੁੰਦਾ। ਉਹਨਾਂ ਦੱਸਿਆ ਇੱਕ ਸਾਂਝੀ ਮਾਤਾ ਦਾ ਤਿਉਹਾਰ ਮਨਾਇਆ ਜਾਂਦਾ ਦਿਵਾਲੀ ਦੁਸਹਿਰੇ ਵਾਲੇ ਦਿਨ ਵੀ, ਉਹਦੇ ਬਾਰੇ ਮੈਨੂੰ ਤੁਸੀਂ ਦੱਸੋ। ਮੈਂ ਕਿਹਾ ਜੀ ਮੈਂ ਕੀ ਦੱਸਣਾ, ਮੈਂ ਸਾਡੇ ਜਿਹੜੇ ਦਰਸ਼ਕ ਹੈਗੇ ਉਹਨਾਂ ਕੋਲੋਂ ਹੀ ਆਪਾਂ ਪੁੱਛ ਲਾਂਗੇ ਅਤੇ ਨਾਲੇ ਗੱਲਾਂ ਬਾਤਾਂ ਹੋਣਗੀਆਂ, ਨਾਲੇ ਜਾਣਕਾਰੀ 'ਚ ਵਾਧਾ ਹੋਊਗਾ, ਨਾਲੇ ਪਤਾ ਲੱਗ ਜੂਗਾ। ਅਤੇ ਇਹ ਬਹੁਤ ਸਾਰੇ ਜਿਹੜੇ ਤਿਉਹਾਰ ਨੇ ਜਾਂ ਬਹੁਤ ਸਾਰੀਆਂ ਧਾਰਨਾਵਾਂ, ਬਹੁਤ ਸਾਰੀਆਂ ਮਾਨਤਾਵਾਂ ਜਿਹੜੀਆਂ ਹੈਗੀਆਂ, ਉਹ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਅਲੱਗ ਅਲੱਗ ਹਿੱਸਿਆਂ ਵਿੱਚ ਅਲੱਗ ਅਲੱਗ ਹੈਗੀਆਂ ਨੇ। ਕੁਛ ਇੱਕ ਐਸੀਆਂ ਹੈਗੀਆਂ ਜਿਹੜੀਆਂ ਸਾਰੇ ਇੱਕੋ ਜਿਹੀਆਂ ਨੇ, ਸਾਰੇ ਹੀ ਮੰਨਦੇ ਨੇ, ਪੰਜਾਬ ਦੇ ਮਾਝਾ ਮਾਲਵਾ ਦੇ ਬਾਬਾ ਆਪਾਂ ਕਹਿੰਦੇ ਹਾਂ। ਪਰ ਇਹ ਜਿਹੜਾ ਸਾਂਝੀ ਮਾਤਾ ਦਾ ਹੈਗਾ ਦਿਨ ਤਿਉਹਾਰ ਕਹਿ ਲਓ ਚਾਹੇ, ਇਹ ਮੈਨੂੰ ਵੀ ਨਹੀਂ ਪਤਾ ਸੀ, ਕਿਉਂਕਿ ਦੁਆਬੇ ਦੇ ਵਿੱਚ ਮੈਂ ਇਹ ਨਹੀਂ ਸੀ ਦੇਖਿਆ ਕਿਤੇ ਮਨਾਉਂਦੇ। ਮਾਲਵੇ ਦੇ ਵਿੱਚ ਪਤਾ ਲੱਗਿਆ ਕਿ ਮਾਲਵੇ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ। ਵੈਸੇ ਇਹ ਤਿਉਹਾਰ ਕਹਿੰਦੇ ਵੀ ਯੂਪੀ ਦੇ ਵਿੱਚੋਂ ਆਇਆ। ਮੈਂ ਪਹਿਲਾਂ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਇਹ ਕੀ ਤਿਉਹਾਰ ਹੈਗਾ, ਕਿਵੇਂ ਮਨਾਇਆ ਜਾਂਦਾ, ਕਿਉਂ ਮਨਾਇਆ ਜਾਂਦਾ, ਉਹ ਅੱਜ ਮੈਂ ਤੁਹਾਨੂੰ ਪਹਿਲਾਂ ਸਵਾਲ ਰੱਖੂੰਗਾ। ਅਤੇ ਉਦੋਂ ਬਾਅਦ ਲੋਕ ਵਿਸ਼ਵਾਸ ਕਿਹੜੇ ਕਿਹੜੇ ਬਣੇ ਨੇ, ਦੁਸਹਿਰਾ ਲੰਘ ਗਿਆ ਅਤੇ ਦਿਵਾਲੀ ਆਉਣ ਵਾਲੀ ਹੈ, 19 ਦਿਨ ਸੰਨ 'ਚ ਹੁੰਦੇ ਆ, ਠੀਕ ਹੈ। ਦੁਸਹਿਰੇ ਤੋਂ 8-10 ਸੀਗਾ ਦੁਸਹਿਰਾ ਅਤੇ 28 ਦੀ ਦਿਵਾਲੀ ਹੈ, ਯਾਨੀ ਕਿ 19 ਦਿਨ ਸੰਨ 'ਚ ਹੁੰਦੇ ਤਕਰੀਬਨ, ਤਕਰੀਬਨ 19 ਦਿਨ ਬਾਅਦ ਦਿਵਾਲੀ ਹੁੰਦੀ ਹੈ ਅਕਸਰ। ਇਹ ਦਿਵਾਲੀ ਅਤੇ ਦੁਸਹਿਰੇ ਨਾਲ ਬਣੀਏ ਲੋਕ ਵਿਸ਼ਵਾਸ ਧਾਰਨਾਵਾਂ, ਕੀ ਦਿਵਾਲੀ 'ਤੇ ਕਰੀਦਾ ਨਹੀਂ ਕਰੀਦਾ, ਆਹ ਨਹੀਂ ਕਰੀਦਾ ਉਹ ਨਹੀਂ ਕਰੀਦਾ, ਕਿਹੜੀਆਂ ਸਾਡੇ ਪੁਰਾਣੇ ਬਜ਼ੁਰਗ ਜਾਂ ਮਾਤਾਵਾਂ ਕਿਹੜਾ ਕੰਮ ਕਹਿੰਦੀਆਂ ਹੁੰਦੀਆਂ ਜਿਹੜਾ ਨਹੀਂ ਕਰਨਾ। ਆਮ ਤੌਰ 'ਤੇ ਘਰਾਂ ਦੇ ਵਿੱਚ ਇਹ ਜਿਹੜੇ ਲੋਕ ਵਿਸ਼ਵਾਸ ਬਣੇ, ਇਹ ਵੀ ਕਿਸੇ ਨਾ ਕਿਸੇ ਲੌਜਿਕ ਜ਼ਰੂਰ, ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਵੀ ਇਹ ਜਿਹੜੇ ਪੁਰਾਣੇ ਲੋਕ ਵਿਸ਼ਵਾਸ ਨੇ ਵੀ ਸਾਇੰਸ ਦੇ ਹਿਸਾਬ ਨਾਲ ਹੀ ਬਣੇ ਨੇ। ਬਹੁਤ ਸਾਰੀਆਂ ਚੀਜ਼ਾਂ ਤੋਂ ਸਾਇੰਸ ਝਲਕਦੀ ਹੈ, ਅੱਜ ਦਾ ਯੁੱਗ ਝਲਕਦਾ, ਜਿਹੜਾ ਕਿ ਸਾਡੇ ਬਜ਼ੁਰਗਾਂ ਨੂੰ ਅੱਜ ਤੋਂ 100 ਸਾਲ ਪਹਿਲਾਂ ਹੀ ਪਤਾ ਸੀ ਵੀ ਇਹ ਚੀਜ਼ਾਂ ਸਾਇੰਸ ਦੇ ਹਿਸਾਬ ਨਾਲ ਇੱਦਾਂ ਹੁੰਦੀਆਂ ਅਤੇ ਇਹ ਇੱਦਾਂ ਹੁੰਦੀਆਂ। ਸੋ ਕਈ ਚੀਜ਼ਾਂ ਦੇ ਵਿੱਚੋਂ ਸਾਇੰਸ ਝਲਕਦੀ ਹੈ ਔਰ ਲੌਜਿਕ ਕੋਈ ਨਾ ਕੋਈ ਹੁੰਦਾ ਹੋਏਗਾ ਜ਼ਰੂਰ ਇਹਨਾਂ ਲੋਕ ਵਿਸ਼ਵਾਸਾਂ ਦਾ। ਅਤੇ ਦੁਸਹਿਰੇ ਦੇ ਨਾਲ ਸੰਬੰਧਿਤ ਕਿਹੜੇ ਕਿਹੜੇ ਲੋਕ ਵਿਸ਼ਵਾਸੀ ਜਦੋਂ ਗੱਲ ਹੋਈ ਸੀਗੀ, ਇੱਕ ਤਾਂ ਜੌਆਂ ਦੀ ਗੱਲ ਹੋਈ ਸੀ ਅਤੇ ਇੱਕ ਮੇਰੇ ਖਿਆਲ ਰਸ ਦੀ ਵੀ ਗੱਲ ਹੋਈ ਸੀ, ਗੰਨਿਆਂ ਦੀ ਗੱਲ ਹੋਈ ਸੀਗੀ, ਸਾਗ ਦਾ ਵੀ ਸ਼ਾਇਦ ਕੋਈ ਸੰਬੰਧ ਹੈਗਾ ਦਿਵਾਲੀ ਤੋਂ ਦੁਸਹਿਰੇ ਦੇ ਵਿੱਚ ਵਿੱਚ। ਹੁਣ ਆਪਾਂ ਜਿਹੜੇ ਅੱਜ ਗੱਲ ਕਰਨੀ ਹੈ, ਇੱਕ ਤਾਂ ਸਾਂਝੀ ਮਾਈ ਜਿਹੜੀ ਹੈਗੀ ਹੈ, ਸਾਂਝੀ ਮਾਈ ਦਾ ਤਿਉਹਾਰ ਜਿਹੜਾ ਉਹ ਕੀ ਹੁੰਦਾ, ਕਿਵੇਂ ਮਨਾਇਆ ਜਾਂਦਾ, ਇਹ ਕਿਸੇ ਧਰਮ ਦੇ ਨਾਲ ਸੰਬੰਧਿਤ ਗੱਲ ਮੈਂ ਨਹੀਂ ਕਰਨੀ। ਇਹ ਇੱਕ ਸਾਡੀ ਧਾਰਨਾ ਜਿਹੜੀ ਪੰਜਾਬੀਆਂ ਦੀ ਗੱਲ ਬਣੀ ਹੈ, ਮੈਂ ਕਹਿੰਦਾ ਪੰਜਾਬੀ ਚਲੋ ਮਾਲਵੇ ਦੇ ਨੇ ਚਾਹੇ ਦੁਆਬੇ ਨੇ ਕਿਸੇ ਨੇ, ਧਾਰਨਾ ਇੱਕ ਦਿਮਾਗ 'ਚ ਬਣੀ ਹੋਈ ਆ ਵੀ ਆਹ ਕੰਮ ਕਰਨ ਨਾਲ ਇਹ ਚੀਜ਼ ਹੁੰਦੀ ਹੈ, ਦੁਸਹਿਰੇ ਦੇ ਵਾਲੇ ਦਿਨ ਆਹ ਕਰੋ ਆਹ ਹੁੰਦੀ ਹੈ ਅਤੇ ਆਹ ਕਰੋ ਤਾਂ ਆਹ ਹੁੰਦੀ ਹੈ। ਉਹ ਭਜਨੇ ਅਮਲੀ ਦਾ ਇੱਕ ਜੋਕ ਸੀਗਾ ਵੀ ਉਹ ਸੁਣਿਆ ਸੀ ਵੀ ਦਿਖਾਇਆ ਦੁਸਹਿਰੇ ਵਾਲੇ ਦਿਨ ਜਿਹਨੂੰ ਬੜਕੌਂਕ ਦਿਸਦੇ, ਬੜਕੌਂਕ ਬੜਕੌਂਕ ਕੋਈ ਜਾਨਵਰ ਦਾ ਨਾਂ ਹੋਏਗਾ, ਬੜਕੌਂਕ ਕਹਿੰਦਾ ਵੀ ਦਿਸਜੇ ਤਾਂ ਉਹਦਾ ਜਿਹੜਾ ਸਾਰਾ ਸਾਲ ਅਗਲਾ ਦੁਸਹਿਰੇ ਤੋਂ ਅਗਲਾ ਮਾੜਾ ਬਹੁਤ ਲੰਘਦਾ। ਉਹ ਕਿਤੇ ਉਹ ਭਜਨ ਅਮਲੀ ਕਿਤੇ ਗਿਆ ਖੇਤਾਂ ਦੇ ਵਿੱਚ, ਉਹਨੂੰ ਬੜਕੌਂਕ ਦਿਸ ਪਿਆ ਅਤੇ ਉਹਨੂੰ ਫੜ ਕੇ ਮਾਰ ਕੇ ਪਿੰਡ 'ਚ ਹੀ ਲੈ ਆਇਆ ਬੜਕੌਂਕ ਨੂੰ, ਅਤੇ ਸਾਰੇ ਪਿੰਡ ਦੇ ਵਿੱਚ ਜਦੋਂ 7 ਵਜੇ ਲੱਗੀ ਹੋਈ ਸੀ ਪੂਰੀ ਪੰਚਾਇਤ ਜਾਂ 7 ਦੇ ਵਿੱਚ ਲੋਕ ਬੈਠੇ ਸੀ ਅਤੇ ਉੱਥੇ ਲੈ ਕੇ ਤਾਂ ਐਂ ਸਭ ਨੂੰ ਦਿਖਾਉਣ ਲੱਗ ਪਿਆ। ਉਹ ਕਹਿੰਦੇ ਵੀ ਇਹ ਕੀ ਹੈ, ਉਹ ਕਹਿੰਦੇ ਵੀ ਇਹ ਬੜਕੌਂਕ ਆ। ਅਤੇ ਫਿਰ ਕਹਿੰਦੇ ਕਿਉਂ ਚੱਕੀ ਫਿਰਦਾ, ਉਹ ਕਹਿੰਦਾ ਮੈਨੂੰ ਦੱਸਿਆ ਸੀ ਇਹ, ਕਹਿੰਦਾ ਤੈਨੂੰ ਦੱਸਿਆ ਤਾਂ ਇੱਥੇ ਕੋਲ ਹੀ ਆਉਣਾ, ਕਹਿੰਦਾ ਮੈਂ ਇੱਥੇ ਤਾਂ ਲੈ ਕੇ ਆਇਆ ਵੀ ਜੇ ਮਾੜਾ ਹੋਣਾ ਮੇਰਾ ਇਕੱਲੇ ਦਾ ਕਿਉਂ ਹੋਵੇ, ਤੁਹਾਡਾ ਸਾਰਿਆਂ ਦਾ ਵੀ ਨਾਲ ਹੋਵੇ, ਤੁਸੀਂ ਵੀ ਦੇਖੋ ਇਹਨੂੰ। ਸੋ ਇਹ ਚੀਜ਼ਾਂ, ਕਈ ਚੀਜ਼ਾਂ ਹੈਗੀਆਂ ਕਿ ਫਲਾਣੇ ਦਿਨ ਆਹ ਚੀਜ਼ ਹੋਵੇ ਤਾਂ ਆਹ ਹੁੰਦੀ ਹੈ, ਆਹ ਦਿਸੇ ਤਾਂ ਆਹ ਹੁੰਦੀ ਹੈ, ਆਹ ਬੰਦਾ ਪਹਿਲਾਂ ਮੱਥੇ ਲੱਗੇ ਅਤੇ ਇਹ ਚੀਜ਼ ਹੁੰਦੀ ਹੈ, ਆਹ ਬੰਦਾ ਮੱਥੇ ਲੱਗੇ ਤਾਂ ਇਹ ਚੀਜ਼ ਹੁੰਦੀ ਆ, ਔਰ ਤਕਰੀਬਨ ਹੋ ਵੀ ਜਾਂਦੀ ਆ। ਔਰ ਇਹ ਵੀ ਹੈਗਾ ਕਿ ਖਾਲੀ ਟੋਕਰਾ ਮੱਥੇ ਲੱਗੇ ਤਾਂ ਉਹ ਮਾੜਾ ਮੰਨਿਆ ਜਾਂਦਾ, ਭਰਿਆ ਟੋਕਰਾ ਮੱਥੇ ਲੱਗੇ ਤਾਂ ਉਹ ਚੰਗਾ ਮੰਨਿਆ ਜਾਂਦਾ।
ਇੱਕ ਕੁਦਰਤੀ ਗੱਲ ਦਿਮਾਗ ਦੇ ਵਿੱਚ ਬੈਠ ਜਾਂਦੀ ਆ। ਅਸੀਂ ਕਾਫੀ ਦੇਰ ਦੀ ਗੱਲ ਆ, ਮੁੰਡਾ ਹਰਭਜਨ ਸ਼ੇਰ, ਉਹਦੀ ਦੂਰਦਰਸ਼ਨ ਤੇ ਰਿਕਾਰਡਿੰਗ ਕਰਾਉਣੀ ਸੀਗੀ। ਤੇ ਜਦੋਂ ਅਸੀਂ ਸਵੇਰੇ ਤੜਕੇ 5 ਵਜੇ ਨਿਕਲੇ ਚੰਡੀਗੜ੍ਹੋਂ ਜਲੰਧਰ ਵਾਸਤੇ, ਤੇ ਉਹ ਥੋੜੀ ਦੂਰ ਗਏ ਤਾਂ ਅੱਗੇ ਇੱਕ ਬਿੱਲੀ ਰਾਹ ਕੱਟ ਗਈ। ਉਹ ਕਹਿੰਦੇ ਜੀ ਗੱਡੀ ਰੋਕ ਲਈ। ਮੈਂ ਕਿਹਾ ਛੱਡੋ, ਕੁਛ ਨਹੀਂ ਹੁੰਦਾ, ਤੁਸੀਂ ਚਲੋ ਯਾਰ, ਆਪਾਂ ਲੇਟ ਹੋ ਗਏ ਅੱਗੇ ਹੀ। ਤੇ ਗਏ ਜਲੰਧਰ ਦੂਰਦਰਸ਼ਨ ਤੇ ਜਾਂਦਿਆਂ ਨੂੰ ਰਿਕਾਰਡਿੰਗ ਜਿਹੜੀ ਉਹ ਹੋਈ ਨਹੀਂ। ਉਹ ਕਹਿੰਦੇ ਜੀ ਇਹ 24 ਘੰਟੇ ਪਹਿਲਾਂ ਰੀਕਨਫਰਮ ਕਰਨਾ ਪੈਂਦਾ ਹੁੰਦਾ ਸਾਨੂੰ, ਵੀ ਅਸੀਂ ਉਹ ਦਿਨ ਆ ਰਹੇ ਹਾਂ, ਤੁਸੀਂ ਕੀਤਾ ਨਹੀਂ, ਇਸ ਕਰਕੇ ਅਸੀਂ ਤੁਹਾਡੀ ਰਿਕਾਰਡਿੰਗ ਜਿਹੜੀ ਆ ਉਹ ਕੈਂਸਲ ਕਰਤੀ। ਅਤੇ ਸਾਰੇ ਮੇਰੇ ਗੱਲ ਪੈ ਗਏ, ਤੈਨੂੰ ਪਹਿਲਾਂ ਕਿਹਾ ਨਹੀਂ ਸੀ, ਤੈਨੂੰ ਕਿਹਾ ਨਹੀਂ ਸੀ ਬਿੱਲੀ ਲੰਘ ਗਈ ਹੈ ਅਤੇ ਆਪਾਂ ਹੁਣ ਨਾ ਕਰੀਏ। ਹੁਣ ਵਿਚਾਰੀ ਬਿੱਲੀ ਨੂੰ ਨਹੀਂ ਪਤਾ ਹੁੰਦਾ ਵੀ ਮੈਂ ਹੁਣ ਲੰਘੀ ਹਾਂ ਨਹੀਂ ਲੰਘੀ, ਕਿਹਦੀ ਅੰਗੋਂ ਲੰਘੀ ਹਾਂ। ਅਤੇ ਖੈਰ ਗੱਲ ਜਿਹੜੀ ਸਾਡੀ, ਮੈਂ ਗੱਲ ਲੋਕ ਵਿਸ਼ਵਾਸ ਦੀ ਗੱਲ ਕਰਦਾ, ਅਤੇ ਮੇਰੇ ਇੱਕ ਵਾਰੀ ਤਾਂ ਦਿਮਾਗ ਦੇ ਵਿੱਚ ਪੱਕੀ ਹੋ ਗਈ ਨਾ ਗੱਲ ਵੀ ਵਾਕਿਆ ਕੰਮ ਜਿਹੜਾ ਹੋਇਆ ਬਿੱਲੀ ਦੇ ਲੰਘਣ ਨਾਲ ਹੋਇਆ, ਅਦਰਵਾਈਜ਼ ਸਾਡਾ ਕੰਮ ਅੱਜ ਹੋ ਜਾਣਾ ਸੀਗਾ। ਸੋ ਇੱਦਾਂ ਬਹੁਤ ਸਾਰੇ ਕੰਮ ਜਦੋਂ ਹੁੰਦੇ ਆ, ਛਿੱਕ ਵੱਜ ਗਈ ਹੈ ਤਾਂ ਕੰਮ ਨਹੀਂ ਹੋਇਆ ਤਾਂ ਉਹ ਵੀ ਆ ਕੇ ਬੰਦਾ ਘਰਦਿਆਂ ਦੇ ਗੱਲ ਪੈਂਦਾ ਵੀ ਤੁਸੀਂ ਦੇਖੋ ਮੈਨੂੰ ਆਹ ਚੀਜ਼ ਕਹੀ ਸੀ ਅਤੇ ਐਂ ਹੋ ਗਈ ਜਿਉਂ ਹੋ ਗਈ। ਅਤੇ ਇਹ ਲੋਕ ਵਿਸ਼ਵਾਸਾਂ ਦੀ ਆਪਾਂ ਇੱਕ ਵਾਰੀ ਗੱਲ ਕਰਨੀ ਹੈ। ਲੋਕ ਵਿਸ਼ਵਾਸ ਬਣੇ ਹੋਏ ਨੇ, ਲੋਕਾਂ ਦੇ ਵਿਸ਼ਵਾਸ ਜਿਹੜੇ ਬਣੇ ਹੋਏ ਨੇ, ਬਹੁਤ ਸਾਰੇ ਲੋਕ ਵਿਸ਼ਵਾਸ ਆਪਾਂ ਇਸੇ ਕਰਕੇ ਕਰੀ ਜਾਂਦੇ ਹਾਂ ਵੀ ਚਲੋ ਸਾਡੇ ਬਜ਼ੁਰਗ ਕਰਦੇ ਸੀ, ਆਪਾਂ ਵੀ ਕਰੀ ਚੱਲੀਏ। ਉਹਦੇ 'ਚ ਕਈ ਚੰਗੀਆਂ ਗੱਲਾਂ ਨੇ, ਕਈ ਮਾੜੀਆਂ ਨੇ, ਪਰ ਅਸੀਂ ਜਿਹੜੇ ਕੋਈ ਲੋਕ ਵਿਸ਼ਵਾਸ ਜਾਂ ਧਾਰਨਾ ਕਹਿ ਲਓ ਜਾਂ ਕੋਈ ਮਾਨਤਾ ਕਹਿ ਲਓ ਜਾਂ ਕੋਈ ਹੋਰ ਗੱਲ ਕਹਿ ਲਓ, ਦੁਸਹਿਰੇ ਦੇ ਨੇੜੇ ਤੇੜੇ ਅਤੇ ਆ ਨਰਾਤੇ ਸ਼ੁਰੂ ਹੁੰਦੇ ਆ, ਉਸ ਤੋਂ ਪਹਿਲਾਂ ਨਰਾਤਿਆਂ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ, ਚਲੋ ਜਿਹੜੇ ਸ਼ਰਧਾ ਹੈਗੀ ਆ ਉਹ ਅਲੱਗ ਚੀਜ਼ ਹੈ, ਸ਼ਰਧਾ ਦੇ ਨਾਲ ਨਰਾਤੇ ਰੱਖਦੇ ਨੇ, ਵਰਤ ਰੱਖਦੇ ਨੇ ਕਈ ਬਹੁਤ ਸਾਰੇ ਲੋਕ, ਪਰ ਬਾਕੀ ਹੋਰ ਜਿਹੜੀਆਂ ਗੱਲਾਂ ਹੈਗੀਆਂ ਕਿ ਇਹ ਚੀਜ਼ ਐਂ ਨਾ ਕਰੀਏ ਤਾਂ ਐਂ ਹੋਜੂ, ਐਂ ਕਰੀਏ ਤਾਂ ਐਂ ਹੋਜੂ, ਇਹ ਜ਼ਰੂਰ ਮੈਂ ਤਾਂ ਸਮਝਦਾ ਵੀ ਅੱਜ ਸਾਡੇ ਦਰਸ਼ਕਾਂ ਨਾਲ ਤੁਸੀਂ ਵੀ ਸਾਂਝੀ ਕਰੋ ਵੀ ਬੜਕੌਂਕ ਵਾਕਿਆ ਹੀ ਦੇਖਿਆ ਮਾੜਾ ਹੁੰਦਾ ਜਾਂ ਬੜਕੌਂਕ ਕਿਸੇ ਨੇ ਦੇਖਿਆ ਕਿ ਕੀ ਇਹਦੇ ਪਿੱਛੇ ਕੀ ਹੈਗਾ। ਸੋ ਇਹ ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ, ਅਤੇ ਬ੍ਰੇਕ ਤੋਂ ਬਾਅਦ ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਟੈਲੀਫੋਨ ਕਾਲਾਂ ਜਿਹੜੀਆਂ ਤੁਹਾਡੀਆਂ ਆਉਣੀਆਂ ਸ਼ੁਰੂ ਹੋ ਗਈਆਂ, ਅਤੇ ਹੋਠੀ ਨੂੰ ਦੇਖਾਂਗੇ ਬ੍ਰੇਕ ਤੋਂ ਬਾਅਦ ਲੈਣ ਦੀ ਕੋਸ਼ਿਸ਼ ਕਰਾਂਗੇ, ਅਤੇ ਉਸ ਤੋਂ ਬਾਅਦ ਤੁਹਾਡੀਆਂ ਕਾਲਾਂ ਵੀ ਲਾਓਗੇ। ਫਿਲਹਾਲ ਦੇਖਦੇ ਰਹੋ ਜਸ ਪੰਜਾਬੀ। ਬ੍ਰੇਕ ਤੋਂ ਬਾਅਦ ਹਾਜ਼ਰ ਹਾਂ ਜੀ ਇੱਕ ਵਾਰ ਫਿਰ ਪ੍ਰੋਗਰਾਮ ਲੈ ਕੇ, ਜਿਹੜਾ ਜਲਵੇ ਜੱਗੀ ਦੇ ਤੁਸੀਂ ਦੇਖਦੇ ਹੋ ਰੋਜ਼। ਅਤੇ ਅੱਜ ਫਿਰ ਲੋਕ ਵਿਸ਼ਵਾਸਾਂ ਦੀ ਗੱਲ ਜਿਹੜੀ ਕੀਤੀ ਹੈ, ਲੋਕ ਵਿਸ਼ਵਾਸ ਵਾਕਿਆ ਹੀ ਆ ਹੁੰਦੇ ਸੀਗੇ। ਹੁਣ ਦਵਿੰਦਰ ਹੋਠੀ ਫੋਨ ਲਾਈਨ 'ਤੇ ਹੈਗੇ ਨੇ, ਇਹਨਾਂ ਕੋਲ ਵੀ ਜਾਣਦੇ ਵੀ ਕਿਹੜੇ ਕਿਹੜੇ ਲੋਕ ਵਿਸ਼ਵਾਸ 'ਤੇ ਇਹਨਾਂ ਨੇ ਵਿਸ਼ਵਾਸ ਕੀਤਾ। ਵੈਸੇ ਅਸੀਂ ਬਹੁਤ ਕੀਤਾ ਔਰ ਕਈ ਵਾਰੀ ਸੱਚਾ ਵੀ ਹੋਇਆ। ਦਵਿੰਦਰ ਪਹਿਲਾਂ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਅ ਜੀ, ਥੈਂਕ ਯੂ। ਅਤੇ ਮੈਂ ਲੋਕ ਵਿਸ਼ਵਾਸਾਂ ਦੀ ਗੱਲ ਕਰਦਾ ਸੀ, ਜਦੋਂ ਨਿੱਕੇ ਨਿੱਕੇ ਹੁੰਦੇ ਸੀ ਔਰ ਪਿੰਡ 'ਚ ਜਦੋਂ ਕੁੱਤਾ ਰੋਂਦਾ ਸੀਗਾ ਤੇ ਉਹ ਕਹਿੰਦੇ ਸੀ ਵੀ ਕਿਸੇ ਨਾ ਕਿਸੇ ਦੀ ਡੈਥ ਹੋਣੀ, ਵੀ ਇਹਨਾਂ ਨੂੰ ਜਮਦੂਤ ਦਿਖਦੇ, ਔਰ ਕਈ ਵਾਰੀ ਵਾਕਿਆ ਹੀ ਸਵੇਰੇ ਕਿਸੇ ਨਾ ਕਿਸੇ ਜਿਹੜੇ ਕੋਈ ਬਜ਼ੁਰਗ ਹੈਗੇ ਨੇ ਉਹ ਵਿਚਾਰੇ ਚੜ੍ਹਾਈ ਕਰ ਜਾਂਦੇ ਸੀ ਕੋਈ ਨਾ ਕੋਈ ਕਿਤੇ ਕਦੇ ਕਦੇ। ਹਾਂਜੀ ਹਾਂਜੀ। ਤੇ ਕੀ ਲੋਕ ਵਿਸ਼ਵਾਸਾਂ ਬਾਰੇ ਕੀ ਵਿਸ਼ਵਾਸ ਹੈ ਤੁਹਾਡਾ? ਦੇਖੋ ਭਾਜੀ, ਜਿਹੜੀਆਂ ਚੀਜ਼ਾਂ ਚੱਲੀਆਂ ਆਉਂਦੀਆਂ ਨਾ, ਇਹ ਤੇ ਪਤਾ ਨਹੀਂ ਸੱਚ ਵਾਕਿਆ ਹੋ ਜਾਂਦੀਆਂ ਜਾਂ ਕਈ ਵਾਰੀ ਉਦਾਂ ਜਿੱਦਾਂ ਕਹਿੰਦੇ ਵੀ ਉਹ ਬਣ ਜਾਂਦਾ ਆ ਸਬੱਬੀ ਕੰਮ ਹੋ ਜਾਂਦਾ। ਮਤਲਬ ਇਹ ਹੈ ਵੀ ਪਿੰਡ ਦੀ ਗੱਲ ਅਗਰ ਕਰੀਏ, ਪਿੰਡ 'ਚ 2-4 ਵਾਰੀ ਗੱਲ ਸੱਚੀ ਹੋ ਗਈ ਕੋਈ, ਅਤੇ ਅਵੇਅਰਨੈਸ ਘੱਟ ਹੁੰਦੀ ਸੀ, ਪੜ੍ਹਾਈ ਲਿਖਾਈ ਘੱਟ ਹੁੰਦੀ ਸੀ, ਬਾਹਰ ਅੰਦਰ ਲੋਕ ਘੱਟ ਜਾਂਦੇ ਸੀ, ਤਾਂ ਉਹ ਉਹਨਾਂ ਵਾਸਤੇ ਉਹੀ ਫਿਰ ਸਾਰਾ ਕੁਛ ਬਣ ਜਾਂਦਾ ਸੀ। ਪਰ ਹੈਰਾਨੀ ਦੀ ਗੱਲ ਇਹ ਹੈ, ਅੱਜ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਬਹੁਤ ਜਗ੍ਹਾ ਜਾਂਦੇ ਹਾਂ ਤਾਂ ਉੱਥੇ ਇਸ ਚੀਜ਼ ਦਾ ਵਿਚਾਰ ਕੀਤਾ ਜਾਂਦਾ ਹੈ ਕਿ ਭਾਈ ਛਿੱਕ ਵੱਜ ਗਈ, 2 ਮਿੰਟ ਰੁਕ ਜਾਓ, ਰੁਕ ਜਾਓ। ਮੈਂ ਤੁਹਾਨੂੰ ਕੱਲ੍ਹ ਦੀ ਗੱਲ ਦੱਸਦਾ, ਜਿੱਦਾਂ ਮੈਂ ਕਿਤੇ ਕੰਮ ਚੱਲਾ ਕਿਤੇ ਸਵੇਰੇ ਨਾ 10 ਵਜੇ, ਤੇ ਮੈਂ ਘਰੋਂ ਤੁਰਿਆ ਤੇ ਮੇਰੀ ਬੇਟੀ ਨੇ ਮੈਨੂੰ ਪੁੱਛ ਲਿਆ, ਕਹਿੰਦੀ ਪਾਪਾ ਕਿੱਥੇ ਚੱਲੇ ਆ? ਮੇਰੀ ਮੰਮੀ ਲਾਗੇ ਬੈਠੀ ਸੀ, ਕਹਿੰਦੀ ਪੁੱਤ ਏਦਾਂ ਨੀ ਪੁੱਛੀਦਾ ਹੁੰਦਾ। ਅੱਛਾ ਚਲੋ, ਮੈਂ ਇਗਨੋਰ ਕਰਕੇ ਤੁਰ ਪਿਆ। ਉਹ ਗੱਲ ਹੋਈ ਜਦੋਂ ਮੈਂ ਉੱਥੇ ਪਹੁੰਚ ਗਿਆ, ਤੇ ਜਦੋਂ ਉੱਥੇ ਗਿਆ ਤੇ ਉਹ ਕਹਿੰਦੇ ਵੀ ਠੀਕ ਹੈ ਵੀ ਤੇਰਾ ਕੰਮ ਜਿਹੜਾ ਤੈਨੂੰ ਦੁਬਾਰਾ ਆਉਣਾ ਪੈਣਾ, 12 ਵਜੇ ਤੋਂ ਪਹਿਲਾਂ ਨੀ ਹੋਣਾ। ਅੱਛਾ ਅੱਛਾ ਵੀ ਉਹ ਕਿਸੇ ਤਰ੍ਹਾਂ ਮੇਰੇ ਵੀ ਦਿਮਾਗ 'ਚ ਵੱਜਣ ਲੱਗ ਪਈ। ਮੈਂ ਕਿਹਾ ਵੀ ਇਹ ਤੇ ਉਹ ਮੰਮੀ ਗੱਲ ਕਰਦੇ ਸੀ ਨਾ, ਪਿੱਛੇ ਹੋ ਜਾਂਦੇ, ਆਵਾਜ਼ ਨੀ ਮਾਰੀ ਦੀ। ਹਾਂਜੀ, ਮੈਂ ਘਰ ਨੂੰ ਮੁਣ ਲੱਗਾ ਤੇ ਮੇਰੇ ਵੀ ਦਿਮਾਗ ਦੇ ਵਿੱਚ ਆ ਗਿਆ, ਮੈਂ ਕਿਹਾ ਨਹੀਂ ਕਿ ਦੂਜੀ ਹੱਟੀ ਜਾ ਕੇ ਦੇਖਦੇ ਹਾਂ। ਖੈਰ ਮੈਂ ਬਾਜੀ ਦੂਸਰੀ ਦੁਕਾਨ ਤੇ ਚਲਾ ਗਿਆ, ਉੱਥੇ ਮੇਰਾ ਕੰਮ ਬਣ ਗਿਆ ਜਿਹੜਾ ਮੈਂ ਗਿਆ ਸੀ। ਅੱਛਾ, ਏਦਾਂ ਕਈ ਵਾਰੀ ਉਦਾਂ ਹੋ ਜਾਂਦੀਆਂ, ਕਈ ਵਾਰੀ ਚੀਜ਼ਾਂ ਤੁਹਾਡੀਆਂ ਸਵਾਬੀ ਰਲ ਜਾਂਦੀਆਂ। ਹੁਣ ਮੈਂ ਕੱਲ੍ਹ ਗੱਲ ਕਰਦਾ ਸੀ, ਕੱਲ੍ਹ ਸਾਡੇ ਸਵੇਰੇ ਨਾ ਇੱਥੇ ਬੇਰੀਆ 'ਚ ਅਰਥਕਵੈਕ ਆਇਆ 2 ਵਜੇ ਤੜਕੇ। ਅੱਛਾ, ਦਿੰਦਰ ਮਾੜਾ ਹੋਲਡ ਰੱਖਿਓ, ਮਾੜਾ ਹੋਲਡ ਰੱਖਿਓ ਜੀ। ਤੇ ਇਹ ਅਰਥਕਵੈਕ ਦੀ ਵੀ ਗੱਲ ਕਰਨੀ ਬਣਦੀ, ਤੇ ਇੱਕ ਆਪਣੀ ਅਰਥਕਵੈਕ। ਅੱਛਾ, ਕੱਲ੍ਹ ਆਇਆ ਕਿੱਦਾਂ, ਠੀਕ ਠਾਕ ਸਾਰਾ ਕੁਛ? ਹਾਂਜੀ, ਸਭ ਠੀਕ ਠਾਕ ਹੈ। ਮੈਂ ਤੁਹਾਨੂੰ ਜਿਹੜੀ ਗੱਲ ਦੱਸਣ ਲੱਗਾ ਕਿ ਉਦਾਂ ਜੇ ਹੁਣ ਇੰਡੀਆ ਇਹੋ ਜਿਹੀ ਗੱਲ ਹੋ ਜਾਂਦੀ, ਜੇ ਕੋਈ ਪ੍ਰੂਫ ਮਿਲ ਜਾਂਦਾ ਤਾਂ ਲੋਕਾਂ ਨੇ ਮੱਥੇ ਟੇਕ ਦੇਖ ਕੇ ਗੱਲ ਬਣਾ ਦੇਣੀ ਸੀ। ਯਕੀਨ ਕਰਿਓ, ਅੱਧਾ ਘੰਟਾ ਪਹਿਲਾਂ ਅਰਥਕਵੈਕ ਤੋਂ ਮੈਨੂੰ ਸੁਪਨਾ ਆਇਆ ਕਿ ਭੁਚਾਲ ਆ ਰਿਹਾ। ਅੱਛਾ,
ਭੁਚਾਲ ਆਇਆ, ਮੇਰੀ ਮੇਰੀ ਵਾਈਫ ਮੈਨੂੰ ਕਹਿ ਰਹੀ ਆ ਵੀ ਤੁਸੀਂ ਉਹ ਬਾਰਬੀਕਿਊ ਕਰ ਰਹੇ ਆ ਵੀ ਉਹ ਬੰਦ ਕਰ ਦੋ, ਲੱਗ ਨਾ ਲੱਗ ਜਾਏ ਭੁਚਾਲ ਆ ਰਿਹਾ। ਤੇ ਚਲੋ ਮੈਂ ਉੱਠ ਕੇ ਪਾਣੀ ਪੂਣੀ ਪੀਤਾ, ਮੈਂ ਜਾਗ ਆ ਗਈ ਹੈ ਨਾ, ਤੇ ਬਾਅਦ ਵਿੱਚ ਮੇਰੇ ਜਾਗਦੇ ਜਾਗਦੇ ਤੇ 2:15 ਵਜੇ ਉਹ ਇਹ ਕੰਮ। ਇਹ ਕਈ ਵਾਰੀ ਉਦਾਂ ਹੀ ਗੱਲਾਂ ਇੱਦਾਂ ਦੀਆਂ ਹੋ ਜਾਂਦੀਆਂ ਇੰਟੀਮੇਸ਼ਨ ਪਰ ਇੰਟੀਮੇਸ਼ਨ ਹੋ ਜਾਂਦੀ ਹੈ। ਇੰਟੀਮੇਸ਼ਨ ਇੱਕ ਟੈਲੀਪੈਥੀ ਹੈ, ਟੈਲੀਪੈਥੀ ਦਾ ਇਹ ਹੁੰਦਾ ਜੀ ਅਸੀਂ ਜਦੋਂ ਜਿਹੜੀ ਕਿਸੇ ਦੂਜੇ ਦੀ ਦਿਮਾਗ ਦੀ ਗੱਲ ਪੁੱਛ ਲੈਂਦੇ ਹਾਂ ਨਾ ਵੀ ਉਹ ਕੀ ਸੋਚ ਰਿਹਾ, ਹਾਂਜੀ ਹਾਂਜੀ ਸਾਇੰਸ ਦੇ ਹਿਸਾਬ ਨਾਲ ਉਹ ਟੈਲੀਪੈਥੀ ਹੈ, ਤੁਹਾਡੀਆਂ ਵੇਵਸ ਜਿਹੜੀਆਂ ਉਹ ਟੈਲੀ ਕਰ ਗਈਆਂ। ਹਾਂਜੀ ਅੱਛਾ ਦਵਿੰਦਰ, ਤੇ ਚਲੋ ਇਹ ਤੁਸੀਂ ਅਰਥਕੁਏਕ ਦੀ ਗੱਲ ਕੀਤੀ, ਇੱਕ ਬਹੁਤ ਜ਼ਰੂਰੀ ਸਾਡੇ ਦਰਸ਼ਕਾਂ ਨਾਲ ਗੱਲ ਕਰਨੀ ਬਣਦੀ ਆ ਵੀ ਸੁੱਖ ਸਾਂ ਦਾ ਸਾਰੇ, ਔਰ ਕਈ ਜਗ੍ਹਾ ਲਾਈਟ ਜਿਹੜੀ ਹੈ ਕੱਟੀ ਹੋਈ ਹੈ ਕੈਲੀਫੋਰਨੀਆ ਦੇ ਵਿੱਚ, ਬਹੁਤ ਸਾਰੇ 8 ਲੱਖ ਲੋਕ ਜਿਹੜੇ ਬੈਠੇ ਨੇ ਬਿਨਾਂ ਲਾਈਟ ਤੋਂ। ਹਾਂਜੀ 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 ਉਹਦੇ ਵਿੱਚ ਕਈ ਉਹਦੇ ਪਿੱਛੇ ਚੀਜ਼ਾਂ ਚੱਲ ਰਹੀਆਂ, ਉਹ ਦੱਸ ਰਹੇ ਆ ਤੇ ਕਹਿੰਦੇ ਵੈਦਰ ਨੂੰ ਧਿਆਨ ਵਿੱਚ ਰੱਖਦੇ ਹੋਏ ਨਾ, ਪਿਛਲੇ ਸਾਲ ਗੱਲ ਗਿਆ ਤੁਹਾਨੂੰ ਪਤਾ ਹੀ ਪੈਰਾਡਾਈਜ਼ ਦੀ ਮਾਪਾ ਅਲੱਗ ਹੀ ਲੱਗੀ ਸੀ ਨਾ, ਉਹ ਦੁਬਾਰਾ ਉਹ PG&E ਤੇ ਕਾਫੀ ਜ਼ਿਆਦਾ ਬਿਲੀਅਨ ਆਫ ਡਾਲਰ ਦੀ ਫੂਕਾ ਦਿੱਤੀ ਸੀ ਲੋਕਾਂ ਨੇ ਨਾ। ਹਾਂ ਹੋਈ ਸੀ ਇੱਦਾਂ ਹੀ। ਹਾਂਜੀ ਉਹ ਆਪਣੇ ਆਪ ਨੂੰ ਵੀ ਸੇਫ ਰੱਖਦੇ, ਉਹਨਾਂ ਚੀਜ਼ਾਂ ਤੋਂ ਕੁਝ ਸਿੱਖਿਆ ਵੀ ਆ ਉਹਨਾਂ ਨੇ, ਤੇ ਉਹ ਕਹਿੰਦੇ ਵੀ ਜਿੱਥੇ ਜਿੱਥੇ ਹਵਾ ਦਾ ਰੁੱਖ ਸਾਨੂੰ ਲੱਗਦਾ ਵੀ ਹਵਾ ਖਰਾਬ ਹੁੰਦੀ ਆ, ਉੱਥੇ ਉੱਥੇ ਉਹ ਕਰੀ ਜਾਂਦੇ ਆ, ਕਰ ਰਹੇ ਆ, ਲਾਈਟ ਬੰਦ ਕਰੀ ਜਾਂਦੇ ਆ, ਲੋਕਾਂ ਨੇ ਬਿਜ਼ਨਸ ਬੰਦ ਕਰਤੇ, ਬਾਹਰ ਬੋਰਡ ਲਾਤੇ, ਲੋਕਾਂ ਦੇ ਘਰਾਂ ਵਿੱਚ ਲਾਈਟ ਹੈ ਨਹੀਂ ਗੀ। ਇਹ ਕੋਈ ਆਪਣੇ ਏਰੀਏ 'ਚ ਵੀ ਹੈ, ਇੱਧਰ ਤੁਹਾਡੇ ਏਰੀਏ 'ਚ ਤਾਂ ਨਹੀਂ ਹੈ ਕੋਈ ਕਿਤੇ ਕੈਲੀਫੋਰਨੀਆ ਵੀ ਆਪਣੇ ਨਹੀਂ, ਸਾਨੂੰ ਵਾਰਨਿੰਗ ਸਾਨੂੰ ਆਈ ਆ ਵਾਰ ਵਾਰ ਆਈ ਜਾਂਦੀ ਆ, ਪਰ ਇੱਥੇ ਲਾਈਟ ਨਹੀਂ ਗਈ। ਕੱਲ੍ਹ 29 ਕਾਉਂਟੀਜ਼ ਨੇ, 29 ਕਾਉਂਟੀਜ਼ ਜਿੱਥੇ ਇਹ ਪ੍ਰਭਾਵਿਤ ਹੋਏ ਨੇ, 8 ਲੱਖ ਲੋਕ। ਹੁਣ ਦੇਖੋ ਇੱਥੇ ਕਿੰਨਾ ਚਿਰ ਕਿੰਨੇ ਕਿੰਨੇ ਚਿਰ ਤੋਂ ਲੋਕੀ ਰਹਿੰਦੇ, ਕਦੀ ਆਪਾਂ ਦੇਖੀ ਨੀ ਇਹੋ ਜਿਹੀ ਚੀਜ਼ ਨਾ। ਇੱਥੇ ਦੱਸਦੇ ਵੀ ਦੂਰ ਦੂਰ ਤੱਕ ਸਟੋਰਾਂ ਤੋਂ ਜਨਰੇਟਰ ਹੀ ਮੁੱਕਦਾ ਹੈ, ਲੋਕਾਂ ਨੂੰ ਲੱਗਾ ਵੀ ਖਰੇ ਬੱਤੀ ਤੋਂ ਬਿਨਾਂ ਕੀ ਹੋ ਜਾਣਾ, ਜਨਰੇਟਰ ਹੀ ਮੁੱਕ ਗਿਆ ਸਟੋਰਾਂ ਤੋਂ। ਪਰ ਪਹਿਲਾਂ ਹੁੰਦੀ ਨਹੀਂ ਸੀ ਬੱਤੀ, ਦੇਖੋ ਬਿਨਾਂ ਬੱਤੀ ਤੋਂ ਚੱਲਦਾ ਸੀ ਕੰਮ, ਪਰ ਅਸੀਂ ਹੁਣ ਆਦੀ ਹੋ ਗਏ, ਆਦੀ ਹੋ ਗਏ ਨਾ, ਅਸੀਂ ਇੱਕ ਸਕਿੰਟ ਵੀ ਨਹੀਂ ਰਹਿ ਸਕਦੇ ਬੱਤੀ ਤੋਂ ਬਿਨਾਂ। ਚੀਜ਼ਾਂ ਆ ਵੀ ਫਰਿੱਜਾਂ ਚੱਲਦੀਆਂ, ਚੁੱਲ੍ਹੇ ਵੀ ਉਹਤੇ, ਕਈਆਂ ਦਾ ਪਾਣੀ ਵੀ ਗਰਮ ਉਹਤੇ ਹੁੰਦਾ ਹਨਾ, ਫਰਿੱਜਾਂ ਕੁਛ ਤੇ ਉਹਦੇ ਉੱਤੇ ਆ। ਨਹੀਂ ਮੈਨੂੰ ਲੱਗਦਾ ਲੋਕਾਂ ਦਾ ਫਰਿੱਜਾਂ ਫਰੁੱਜਾਂ ਬਿਨਾਂ ਵੀ ਸਰ ਜਾਣਾ, ਮੋਬਾਈਲ ਚਾਰਜ ਬਿਨਾਂ ਨਹੀਂ ਸਰਨਾ। ਅੱਛਾ ਕਵਿਤਾ ਵਾਲੇ ਪਾਸੇ ਚੱਲੀਏ ਦਵਿੰਦਰ, ਕਵਿਤਾ ਵਾਲੇ ਪਾਸੇ ਚੱਲੀਏ। ਇਹ ਲੋਕ ਵਿਸ਼ਵਾਸ ਜਿਹੜੇ ਬਣੇ ਹੋਏ ਨੇ ਸਾਡੇ ਨਾ ਦੁਆਬੇ ਦੇ, ਆਪਾਂ ਦੁਆਬੇ ਦੇ ਹੀ ਹਾਂ, ਦੁਆਬੇ ਦੇ ਵਿੱਚ ਇੱਕ ਸੀਗਾ ਲੋਕ ਵਿਸ਼ਵਾਸ ਕਿਹਾ ਜਾਂਦਾ ਸੀ ਵੀ ਜਦੋਂ ਬੰਦਾ ਤੁਰਿਆ ਜਾਂਦਾ ਨਾ, ਹਾਂਜੀ, ਜੇ ਉਹਦੇ ਉੱਪਰ ਦੀ ਇਲ ਦਾ ਪਰਛਾਵਾਂ ਪੈ ਜਾਏ, ਹਾਂਜੀ, ਇਲ ਦਾ ਪਰਛਾਵਾਂ ਪੈ ਜਾਏ, ਤੁਹਾਨੂੰ ਪੈਸੇ ਮਿਲਦੇ ਆ। ਭੱਜ ਕੇ ਕੋਸ਼ਿਸ਼ ਕਰਦੇ, ਅਸੀਂ ਮੈਂ ਤੇ ਮੇਰੇ ਪਾਪਾ ਜੀ ਜਾ ਰਹੇ ਸੀ, ਅਸੀਂ ਸਾਡੇ ਰਿਸ਼ਤੇਦਾਰੀ ਚੱਲੇ ਸਾਈਕਲ ਤੇ, ਮਗਰ ਮੈਂ ਵੀ ਨਾਲ ਬੈਠ ਨਿਕਾਇਆ ਸੀਗਾ, ਹਾਂਜੀ, ਤੋ ਇਲ ਉੱਪਰ ਦੀ ਲੰਘ ਗਈ ਮੇਰੇ ਪਰਛਾਵੇਂ ਤੇ, ਮੈਂ ਇੱਕ ਖੁਸ਼ ਗਿਆ, ਮੈਂ ਕਿਹਾ ਪਾਪਾ ਜੀ ਇਲ ਲੰਘ ਗਈ ਮੇਰੇ ਉੱਪਰ ਦੀ, ਮੈਨੂੰ ਲੱਗਦਾ ਪੈਸੇ ਮਿਲ ਗਏ। ਉੱਥੇ ਗਏ ਜਿੱਥੇ ਰਿਸ਼ਤੇਦਾਰੀ, ਉਹਨਾਂ ਨੇ ਦੇ ਦਿੱਤੇ ਪੈਸੇ, ਹੈ ਨਾ, ਤੇ ਬਾਅਦ 'ਚ ਉਦੋਂ ਬੇੜੀ 'ਚ ਗਏ ਸੀਗੇ, ਬੇੜੀ ਦਰਿਆ ਪਾਰ ਕਰਕੇ ਬੇੜੀ ਕਰਨਾ, ਬੇੜੀ ਜਾਣਾ ਪੈਂਦਾ, ਸਾਈਕਲ ਰੱਖ ਕੇ ਨਾ ਬੇੜੀ ਜਾਣਾ ਪੈਂਦਾ, ਬਹੁਤ ਪੁਰਾਣੀ ਗੱਲ, ਕਾਫੀ ਨਿੱਕੇ ਨਿੱਕੇ ਹੁੰਦੇ ਜਮਾਂ। ਉੱਥੋਂ ਜਦੋਂ ਬੇੜੀ 'ਚ ਦੁਬਾਰਾ ਚੜ੍ਹਨ ਲੱਗੇ ਤਾਂ ਪਾਪਾ ਜੀ ਕਹਿੰਦੇ ਦੇਈ ਆਹ ਪੈਸੇ ਜਿਹੜੇ ਹੈਗੇ ਬੇੜੀ ਵਾਲੇ ਨੂੰ ਦੇਣੇ, ਤੇ ਬਾਅਦ 'ਚ ਮਜ਼ਾਕ 'ਚ ਵੀ ਕਹਿੰਦੇ ਵੀ ਹੁਣ ਇਲ ਵਾਪਸ ਮੁੜ ਗਈ ਤੇਰੀ, ਫੇਰ ਦੁਬਾਰਾ ਅੱਛਾ ਇਲ ਕਿੱਥੇ ਗਈ, ਇਲ ਮੁੜ ਗਈ ਵਾਪਸ ਤੇਰੀ। ਚਲੋ ਸ਼ੁਕਲ ਦੀਆਂ ਗੱਲਾਂ। ਹਾਂਜੀ ਚਲੋ ਕਿ ਆਪਾਂ ਕਵਿਤਾ ਵਾਲੇ ਪਾਸੇ ਚੱਲੀਏ, ਕੱਲ੍ਹ ਮੈਂ ਸਾਡੇ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਬ੍ਰੇਕ ਦੇ ਵਿੱਚ ਹੁਣ ਕਰਿਓ, ਮੈਂ ਉਦੋਂ ਹੋਲਡ ਕਰੂੰਗਾ, ਹੁਣ ਹੋਠੀ ਸਾਹਿਬ ਦੀ ਆਪਾਂ ਪਹਿਲਾਂ ਕਵਿਤਾ ਪੂਰੀ ਹੋਣ ਦੇਣੀ ਹੈ। ਹਾਂਜੀ ਹਾਂਜੀ, ਲੋਕ ਵਿਸ਼ਵਾਸ ਤੋਂ ਪਹਿਲਾਂ ਮੈਂ ਨਿੱਕੀ ਜਿਹੀ ਗੱਲ ਕਰਨੀ ਚਾਹੁੰਦਾ ਵੀ ਦੁਸਹਿਰੇ ਦਾ ਤਿਉਹਾਰ ਲੰਘ ਕੇ ਗਿਆ, ਵੀ ਬਹੁਤ ਬਹੁਤ ਮੁਬਾਰਕਾਂ, ਤਿਉਹਾਰਾਂ ਦਾ ਸਮਾਂ ਸ਼ੁਰੂ ਆ ਭਾਰਤ ਦੇ ਵਿੱਚ ਨਾ, ਤੇ ਉਹ ਮੈਂ ਮਾੜੀਆਂ ਵਧਾਈਆਂ ਦੇ ਨਾਲ ਨਾਲ ਕੁਛ ਜਿਹੜਾ ਵਿਅੰਗ ਹੈ ਉਹ ਮੈਂ ਕਰਨ ਲੱਗਾ। ਕਹਿੰਦਾ ਵੀ ਹਰ ਸਾਲ ਦੇ ਵਾਂਗ ਦੁਸਹਿਰਾ ਜਦੋਂ ਮਨਾਉਣ ਲੱਗੀ ਸਰਕਾਰ ਤੇ ਲੀਡਰਾਂ ਵੱਲ ਨੂੰ ਦੇਖ ਕੇ ਰਾਵਣ ਹੱਸਿਆ ਤਾੜੀ ਮਾਰ, ਕਹਿੰਦਾ ਇਹਨਾਂ ਨਾਲ ਤਾਂ ਸਾਡੇ ਸਮੇਂ ਕਿਤੇ ਹੁੰਦੇ ਸੀ ਚੰਗੇ, ਵੋਟਾਂ ਖਾਤਰ ਅਸੀਂ ਭਰਾਵੋ ਨਹੀਂ ਮਰਵਾਏ ਸੀ ਬੰਦੇ, ਇਹ ਪਹਿਲਾਂ ਆਪ ਸ਼ਰਾਰਤ ਕਰਕੇ ਭੜਕਾ ਦਿੰਦੇ ਆ ਦੰਗੇ, ਤੇ ਫੇਰ ਫਿਰ ਦੇ ਜਾਨ ਲਕਾਉਂਦੇ ਜਦੋਂ ਲੋਕੀ ਚੱਕਦੇ ਡੰਡੇ। ਕਹਿੰਦਾ ਜੈਡ ਸਿਕਿਉਰਿਟੀ ਲੈ ਬਿਨਾਂ ਫਿਰ ਨਿਕਲਦੇ ਨੀ ਬਾਹਰ, ਤੇ ਲੀਡਰਾਂ ਵੱਲ ਨੂੰ ਦੇਖ ਕੇ ਰਾਵਣ ਹੱਸਿਆ ਤਾੜੀ ਮਾਰ। ਚਲੋ ਇਹ ਤੇ ਲੰਬੀ ਲੰਬੀ ਚੌੜੀ ਗੱਲ ਆ, ਫੇਰ ਆਪਾਂ ਕਰਾਂਗੇ ਤਾਂ ਆਪਾਂ ਆਪਣੇ ਵਿਸ਼ੇ ਤੇ ਆਈਏ, ਨਾਲੇ ਮੈਂ ਚਲੋ ਦੁਸਹਿਰੇ ਚ ਹਾਜ਼ਰ ਲੱਗੇ ਜੀ। ਤੇ ਜਿੱਦਾਂ ਆਪਾਂ ਇੱਕ ਵਾਰੀ ਕਵਿਤਾ ਸੁਣਾਈ ਵੀ ਚੈੱਕ ਆਈ ਤੇ ਬਲੈਸ਼ ਜੀ ਕਹਿੰਦਾ ਤੇ ਖੰਘ ਨੂੰ ਬਿਮਾਰੀ ਦੱਸਦਾ, ਚੰਗਾ ਕਿਹੋ ਜਿਹਾ ਭਰਮਾਂ ਚ ਫਸ ਗਿਆ ਚੰਗਾ ਭਲਾ ਪੁੱਤ ਜੱਤ ਦਾ। ਜਿਹੜੀ ਤੁਸੀਂ ਗੱਲ ਕੀਤੀ ਆ ਕੁੱਤੇ ਦੀ, ਆਪਾਂ ਉੱਥੇ ਹੀ ਆਉਣੇ ਆ। ਕੁੱਤੇ ਨੂੰ ਕੁੱਤਾ ਰੋਂਦਾ ਸੀ ਤੇ ਲੋਕਾਂ ਨੇ ਇੱਦਾਂ ਕੀਤਾ ਵੀ ਕੁੱਤਾ ਕਦੇ ਰੋਣ ਡਿਆ, ਤੇ ਕੁੱਤੇ ਦੇ ਨਾਲ ਬਾਅਦ ਚ ਗੱਲਬਾਤ ਕੀਤੀ ਕਿਸੇ ਪੱਤਰਕਾਰ ਨੇ, ਤੇ ਉਹ ਕੁੱਤਾ ਕੀ ਕਹਿੰਦਾ, ਕੁੱਤਾ ਕਹਿੰਦਾ ਵੀ ਠੰਡ ਦਾ ਮਾਰਾ ਮੈਂ ਤੇ ਆਪਣੀ ਜਾਨ ਲੁਕਾਉਂਦਾ ਸੀ, ਤੇ ਲੋਕੀ ਕਹਿੰਦਾ ਵਿਚਾਰਾ ਕਹਿੰਦੇ ਰਾਤੀ ਕੁੱਤਾ ਰੋਂਦਾ ਸੀ। ਕਹਿੰਦਾ ਵੀ ਸਵੇਰ ਨੂੰ ਲੈਂਦੇ ਫਿਰਦੇ ਖਬਰਾਂ ਤੇ ਨਾਲੇ ਜਾ ਜਾ ਦੇਖਣ ਕਬਰਾਂ, ਫੇਰ ਨੂੰ ਲੈਂਦੇ ਫਿਰਦੇ ਖਬਰਾਂ ਨਾਲੇ ਜਾ ਜਾ ਦੇਖਣ ਕਬਰਾਂ, ਜੈਲੇ ਨੂੰ ਸੀ ਪੁੱਛਦਾ ਮੋਣੀ ਕਿਤੇ ਰਾਤੀ ਝੁੱਲ ਗਈ ਹੋਣੀ। ਕਹਿੰਦਾ ਭੌਂਕ ਭੌਂਕ ਕੇ ਕੁੱਤਾ ਰਾਤੀ ਪੂਛ ਹਿਲਾਉਂਦਾ ਸੀ, ਕਹਿੰਦਾ ਲੋਕੀ ਕਰਨ ਵਿਚਾਰਾ ਰਾਤੀ ਕੁੱਤਾ ਰੋਂਦਾ ਸੀ, ਕਿ ਠੰਡ ਦਾ ਮਾਰਾ ਮੈਂ ਤੇ ਆਪਣੀ ਜਾਨ ਲਗਾਉਂਦਾ ਸੀ। ਕਹਿੰਦਾ ਮੈਂ ਰਾਤੀ ਪੌੜੀਆਂ ਚੜਿਆ
ਲੱਭ ਲਈ ਉੱਥੋਂ ਫਾਂਖੀ ਵੱਡੀ ਨਾਲੇ ਰੱਜ ਚਰੁੰਡੀ ਹੱਡੀ। ਕਹਿੰਦਾ ਖਾ ਪੀ ਕੇ ਖੁਸ਼ੀ ਚ ਮੈਂ ਤਾਂ ਗਾਣੇ ਗਾਉਂਦਾ ਸੀ, ਤਾਂ ਕਹਿੰਦਾ ਲੋਕੀ ਕਰਨ ਵਿਚਾਰਾ ਕਹਿੰਦੇ ਕੁੱਤਾ ਹੁੰਦਾ ਸੀ। ਅੱਛਾ, ਕਹਿੰਦਾ ਗੱਲ ਸੁਣ ਲਵੋ ਮੇਰੀ ਲੋਕੋ, ਉਹ ਥੋੜਾ ਵਾਲਾ ਤੇ ਤੁਸੀਂ ਸੋਚੋ। ਕਹਿੰਦਾ ਮੈਨੂੰ ਕੋਈ ਨਾ ਦੀਦੇ ਜਮਦੂਤ, ਕਹਿੰਦਾ ਬੰਦੇ ਤੋਂ ਵੱਡਾ ਕੋਈ ਨੀ ਵੱਡਾ ਭੂਤ। ਕਹਿੰਦਾ ਬੰਦੇ ਨੇ ਮੇਰੀ ਲੱਤ ਤੇ ਮਾਰਤਾ ਬੱਟਾ, ਮੈਂ ਤੇ ਤਾਲ ਲਗਾਉਂਦਾ ਸੀ ਤੇ ਲੋਕੀ ਕਰਨ ਵਿਚਾਰਾ ਕਹਿੰਦੇ ਕੁੱਤਾ ਰੋਂਦਾ ਸੀ, ਲੋਕੀ ਕਰਨ ਵਿਚਾਰਾ ਕਹਿੰਦੇ ਕੁੱਤਾ ਰੋਂਦਾ ਸੀ। ਇਹ ਕੁੱਤੇ ਤੇ ਉਹਨੇ ਇੱਕ ਘੁੱਗੀ ਨੇ ਵੀ ਕੀਤਾ ਸੀਗਾ ਵੀ ਉਹ ਕਹਿੰਦੇ ਲੋਕੀ ਡਰ ਜਾਂਦੇ ਵੀ ਪੰਨੀ ਉਹਨੂੰ ਜਮਦੂਰ ਦਿਸਦੇ ਆ ਤੇ ਕੁੱਤੇ ਦਾ ਹੋ ਸਕਦਾ ਫੋੜਾ ਫੂੜਾ ਦੁਖਦਾ ਹੋਵੇ, ਜਾਂ ਹੋ ਸਕਦਾ ਉਹਦੀ ਜਿਹੜੀ ਕੋਈ ਗਰਲਫ੍ਰੈਂਡ ਹੋਊਗੀ ਉਹ ਛੱਡ ਗਈ ਹੋਊ, ਸੈਡ ਸੌਂਗ ਗਾਉਂਦਾ ਹੋਊਗਾ, ਨਹੀਂ ਉਹ ਭੁੱਲਣਾ ਵਿਛੋੜਾ ਉਹ ਆਪਣੀ ਭਾਸ਼ਾ ਦੇ ਵਿੱਚ ਸੈਡ ਸੌਂਗ ਗਾਉਂਦਾ ਹੋਊ, ਨਹੀਂ ਭੁੱਲਣਾ ਵਿਛੋੜਾ ਮੈਨੂੰ ਤੇਰਾ ਸਾਰੇ ਦੁੱਖ ਭੁੱਲ ਜਾਣਗੇ। ਚਲੋ ਖੈਰ, ਫਿਰ ਵੀ ਕਈ ਵਾਰੀ ਇਹ ਮੋਹਰ ਉਦੋਂ ਲੱਗ ਜਾਂਦੀ ਜਦੋਂ ਗੱਲ ਸੱਚੀ ਹੋ ਜਾਂਦੀ ਹੈ, ਜਦੋਂ ਗੱਲ ਸੱਚੀ ਜਾਂਦੀ ਉੱਤੇ ਯਕੀਨ ਹੋਣ ਲੱਗ ਪੈਂਦਾ। ਜਿੱਦਾਂ ਮੈਂ ਤੁਹਾਨੂੰ ਦੱਸਦਾ ਹਾਂ ਦੋ ਗੱਲਾਂ ਸਾਂਝੇ, ਪਰਸਨਲ ਤਜਰਬੇ ਸਾਂਝੇ ਕੀਤੇ ਮੈਂ ਤੁਹਾਡੇ ਨਾਲ, ਏਦਾਂ ਕਈ ਵਾਰੀ ਬੰਦੇ ਦਿਮਾਗ 'ਚ ਆਉਣ ਲੱਗ ਪੈਂਦਾ ਵੀ ਨਹੀਂ ਯਾਰ ਵਾਕਈ ਕਿਤੇ ਨਾ ਕਿਤੇ ਕੁਛ ਨਾ ਕੁਛ ਹੈਗਾ, ਹੈ ਨਾ। ਮਤਲਬ ਮਜਬੂਰ ਹੋ ਜਾਂਦਾ ਬੰਦਾ ਜਦੋਂ ਟਾਈਮ ਮਾੜਾ ਹੁੰਦਾ ਨਾ, ਚੰਗਾ ਟਾਈਮ ਨਹੀਂ ਹੁੰਦਾ, ਕੰਮ ਕਾਰ ਨਹੀਂ ਚੱਲਦਾ, ਉਦੋਂ ਫਿਰ ਬੰਦਾ ਵੈਸੇ ਹੀ ਦਿਮਾਗ ਚਾਰਜ ਫਿਰ ਘੁਰਿਆ ਹੁੰਦਾ ਅਤੇ ਮਜਬੂਰ ਹੋ ਜਾਂਦਾ ਉਸ ਚੀਜ਼ਾਂ 'ਤੇ ਵਿਸ਼ਵਾਸ ਕਰਨ ਲਈ। ਜੀ ਜੀ ਬਿਲਕੁਲ, ਫਿਰ ਆਪਾਂ ਇਹ ਵੀ ਕਹਿ ਦਿੰਦੇ ਵੀ ਯਾਰ ਚਲੋ ਕੀ ਫਰਕ ਪੈਂਦਾ ਯਾਰ, ਵਿਸ਼ਵਾਸ ਕਰ ਲਓ। ਸਾਂਝੀ ਮਾਈ ਦਾ ਤਿਉਹਾਰ ਆਪਣੇ ਦੁਆਬੇ ਚ ਨੀ ਹੁੰਦਾ ਨਾ ਇਹ? ਭਾਜੀ ਮੈਂ ਪਹਿਲੀ ਵਾਰ ਤੁਹਾਡੇ ਤੋਂ ਅੱਜ ਸੁਣਿਆ, ਇਹ ਆਪਣੇ ਮੈਂ ਤੇ ਨਹੀਂ ਦੇਖਿਆ ਦੁਆਬੇ ਚ। ਮੈਂ ਛੱਡਿਆ ਇੰਡੀਆ ਇੰਨੇ ਚਿਰ ਦੇ ਵਿੱਚ ਆਪਣੀ ਸੁਰਤ ਚ ਮੈਂ ਤੇ ਨਹੀਂ ਦੇਖਿਆ। ਮੈਂ ਵੀ ਪਹਿਲੀ ਵਾਰ ਸੁਣਿਆ ਆਪਣੇ ਦਰਸ਼ਨ ਭਾਜੀ ਜਿਹੜੇ ਹੈਗੇ ਨੇ ਥੀਏਟਰ ਤੋਂ ਕਰਦੇ ਤੁਹਾਡੇ ਨਾਲ ਇਕੱਠੇ, ਉਹਨਾਂ ਦੀ ਮੈਂ ਘਰੇ ਗਿਆ ਸੀ ਤੇ ਉਹਨਾਂ ਦੀ ਉਹਨੂੰ ਵਾਈਫ ਕਹਿੰਦੇ ਵੀ ਤੁਸੀਂ, ਭੈਣ ਜੀ ਕਹਿੰਦੇ ਵੀ ਤੁਸੀਂ ਇਹਦੇ 'ਤੇ ਵੀ ਦੱਸੋ ਲੋਕਾਂ ਨੂੰ ਪਤਾ ਲੱਗੇ ਵੀ ਘੱਟੋ ਘੱਟ ਹੈ ਜਾਂ ਨਹੀਂ ਹੈ ਕੀ ਹੈ, ਅਤੇ ਮੈਂ ਕਿਹਾ ਚਲੋ ਜ਼ਰੂਰ ਆਪਾਂ ਕਰ ਲੈਂਦੇ। ਕੱਲ੍ਹ ਫਿਰ ਗੈਸਟ ਸੀਗੇ, ਹੁਣ ਤੇ ਜਿੱਦਾਂ ਆਪਾਂ ਲੱਖਾਂ ਦਰਸ਼ਕ ਦੇਖ ਰਹੇ ਹਾਂ, ਹੁਣ ਤਾਂ ਕਿਤੇ ਨਾ ਕਿਤੇ ਲੱਗ ਜੂਗਾ ਪਤਾ। ਜਿੱਦਾਂ ਤੁਸੀਂ ਦੱਸਦੇ ਵੀ ਯੂਪੀ ਤੋਂ ਆਇਆ, ਹੋ ਸਕਦਾ ਵੀ ਥੋੜ੍ਹਾ ਚਿਰ ਹੋਇਆ ਹੋਵੇ ਆਏ ਨੂੰ, ਹੌਲੀ ਹੌਲੀ ਗਾਂਹ ਪਹੁੰਚੂ ਪੰਜਾਬ। ਨਹੀਂ, ਮਾਲਵੇ 'ਚ ਤਾਂ ਬਹੁਤ ਪੁਰਾਣਾ, ਮਾਲਵੇ 'ਚ ਤਾਂ ਦੱਸਦੇ ਬਹੁਤ ਕਾਫੀ ਪੁਰਾਣਾ ਇਹ ਰਿਵਾਜ਼ ਕਹਿ ਲਓ, ਇਹ ਮਾਨਤਾ ਕਹਿ ਲਓ, ਇਹ ਧਾਰਨਾ ਕਹਿ ਲਓ, ਖਾਸ ਤੌਰ 'ਤੇ ਕੁਆਰੀਆਂ ਕੁੜੀਆਂ ਦੇ ਨਾਲ ਰਿਲੇਟਡ ਇਹ ਮਾਨਤਾ ਹੈਗੀ ਆ। ਜਿੱਦਾਂ ਕੰਜਕਾਂ ਪੂਜਦੇ ਕੋਈ ਇੱਦਾਂ ਦਾ ਤਾਂ ਨਹੀਂ ਕੁਛ ਹੁੰਦਾ? ਨਹੀਂ ਇੱਦਾਂ ਦਾ ਨਹੀਂ ਹੈ, ਇਹ ਥੋੜ੍ਹਾ ਜਿਹਾ ਹੋਰ ਮੈਂ ਕਹਿੰਦਾ ਪਹਿਲਾਂ ਥੋੜ੍ਹੇ ਦਰਸ਼ਕਾਂ ਨੂੰ ਪੁੱਛ ਲਈ, ਫਿਰ ਮੈਂ ਸਾਰਾ ਕੁਛ ਡਿਟੇਲ ਜਿਹੜੀ ਮੈਨੂੰ ਮੈਂ ਦੱਸੂੰਗਾ ਅਤੇ ਉਹਨਾਂ ਨੂੰ ਵੀ ਕੋਸ਼ਿਸ਼ ਕਰਾਂਗੇ, ਭੈਣ ਜੀ ਉਹਨਾਂ ਨੂੰ ਵੀ ਗੱਲ ਕਰੀਏ। ਖੇਲ ਸਾਹਿਬ ਨੂੰ ਫੜੋ, ਉਹਨਾਂ ਨੂੰ ਪਤਾ ਹੋਣਾ। ਠੀਕ ਹੈ ਠੀਕ ਹੈ, ਚਲੋ ਅਤੇ ਦਵਿੰਦਰ ਠੀਕ ਹੈ, ਹੋਰ ਕੁਛ? ਬਸ ਠੀਕ ਹੈ ਹੋਰ, ਅਤੇ ਬਾਕੀ ਇੱਦਾਂ ਸੀਗਾ ਵੀ ਕਹਿੰਦਾ ਬੁੜੀ ਕਰਤਾਰੀ ਚੜ ਗਿਆ ਸੀ ਸਾਹ, ਕਹਿੰਦੀ ਪੈ ਗਿਆ ਸੀ ਆਪਾਂ ਬਿੱਲੀ ਕੱਟ ਗਈ ਆ, ਰਾਹ ਕੰਮ ਹੁੰਦਾ ਜੇ ਨਹੀਂ ਹੁੰਦਾ ਹੁਣ ਕੋਈ ਨਹੀਂ ਬਸਾ, ਤੇ ਮੈਨੂੰ ਲੱਭ ਪੈ ਜੇ ਬਿੱਲੀ ਮਾਰਾ ਡੰਡਾ ਉਹਦੇ ਥਾਂ। ਕਹਿੰਦਾ ਬੁੜੀ ਗੱਲਾਂ ਬਾਤਾਂ ਦਿੱਤਾ ਗੁੱਸਾ ਬਿੱਲੀ ਉੱਤੇ ਰਾਹ, ਗੱਲ ਬੁੜੀ ਦੀਆਂ ਸੁਣ ਕੇ ਲੋਕੀ ਰਹੇ ਹੱਸਦੇ, ਤੇ ਕਹਿੰਦਾ ਵਹਿਮਾਂ ਭਰਮਾਂ ਚ ਲੋਕੀ ਇਸੇ ਤਰ੍ਹਾਂ ਫਸਦੇ, ਬਸ ਹੁੰਦਾ ਕੁਛ ਵੀ ਨਹੀਂ ਹੈ ਐਵੇਂ। ਨਹੀਂ ਇਹਦੇ ਮਤਲਬ ਹੁਣ ਪਿਛਲੀ ਵਾਰ ਪ੍ਰੋਗਰਾਮ ਇੱਕ ਵਾਰ ਕੀਤਾ ਸੀ ਨਿਊਯਾਰਕ ਤੋਂ, ਉਦੋਂ ਸਾਡੇ ਇੱਕ ਦਰਸ਼ਕ ਕਹਿੰਦੇ ਸੀ ਵੀ ਜੇ ਬਿੱਲੀ ਪੰਨੀ ਸੱਜੇ ਪਾਸੇ ਕੱਟੇ ਰਸਤਾ ਚੰਗੀ ਹੁੰਦੀ, ਇੱਕ ਖੱਬੇ ਪਾਸੇ ਕੱਟੇ ਤਾਂ ਫਿਰ ਚੰਗਾ ਹੁੰਦਾ, ਉਹਦੇ ਦੂਏ ਪਾਸਿਓਂ ਕੱਟੇ ਤਾਂ ਫਿਰ ਮਾੜਾ ਹੁੰਦਾ। ਅਤੇ ਮੈਂ ਕਿਹਾ ਇੱਥੇ ਤਾਂ ਬਿੱਲੀਆਂ ਰੱਖੀਆਂ ਹੀ ਬਹੁਤ ਲੋਕਾਂ ਨੇ, ਤਾਂ ਘਰੋਂ ਬਾਹਰ ਨਿਕਲਦੇ ਸਰ ਦੋ ਗੁਆਂਢੀਆਂ ਦੀ ਬਿੱਲੀ ਪਹਿਲਾਂ ਬੈਠੀ ਹੁੰਦੀ ਹੈ ਝਾਕਦੀ, ਮੁੜ ਕੇ ਭੱਜ ਕੇ ਰਸਤਾ ਕੱਟ ਕੇ ਅੰਦਰ ਵੜ ਜਾਂਦੀ ਹੈ, ਰਾਹ ਕੱਟ ਦਿੰਦੀ ਹੈ। ਇੱਕ ਬੰਦੇ ਨੇ ਇੱਥੇ ਦੱਸਿਆ, ਉਹ ਕਹਿੰਦਾ ਵੀ ਜੇ ਬਿੱਲੀ ਜੇ ਤੁਹਾਡੇ ਤੜਕੇ ਜਾਂਦੇ ਤੇ ਰਾਹ ਕੱਟਦੀ ਆ ਨਾ, ਫੇਰ ਪੰਗਾ, ਕਹਿੰਦੇ ਤੁਸੀਂ ਗੱਡੀ 'ਚ ਜਾਂਦੇ, ਫੇਰ ਕਹਿੰਦਾ ਕੋਈ ਪੰਗਾ ਨਹੀਂ। ਅੱਛਾ, ਮੈਂ ਜਦੋਂ ਤਜਰਬਾ ਕਰਕੇ ਦੇਖਾਂ, ਜਿਵੇਂ ਲੋਹੇ ਦੇ ਅਸਰ ਨਹੀਂ ਕਰਦੀ ਬਿੱਲੀ ਹੈ, ਲੋਹੇ ਦੇ ਅਸਰ ਨਹੀਂ ਕਰਦੀ ਇਹ। ਚਲੋ ਬਹੁਤ ਮਿਹਰਬਾਨੀ ਦਵਿੰਦਰ ਤੁਹਾਡੀ, ਸਾਰੀਆਂ ਕਾਲਾਂ ਫਿਰ ਦਰਸ਼ਕ ਕਰ ਲਵਾਂਗੇ ਇਸ ਤੋਂ ਬਾਅਦ। ਠੀਕ ਹੈ, ਓਕੇ ਜੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਅਤੇ ਬ੍ਰੇਕ ਤੋਂ ਬਾਅਦ ਫਿਰ ਅਸੀਂ ਤੁਹਾਡੀਆਂ ਕਾਲਾਂ ਵਾਲੇ ਪਾਸੇ ਚੱਲਾਂਗੇ, ਅਤੇ ਪਰ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਇੱਕ ਅਨਾਊਂਸਮੈਂਟ ਜਿਹੜੀ ਹੈ, ਕੋਈ ਕੱਲ੍ਹ ਨੂੰ ਮੇਰਾ ਪ੍ਰੋਗਰਾਮ ਨਹੀਂ ਹੋਣਾ, ਕੱਲ੍ਹ ਨੂੰ ਲਾਈਵ ਪ੍ਰੋਗਰਾਮ ਚੱਲਣਾ ਹੈਗਾ ਕਿਤੇ ਲਾਸ ਵੇਗਸ ਤੋਂ ਸ਼ਾਇਦ ਕੋਈ ਸਾਡਾ, ਅਤੇ ਅੱਜ ਫਿਰ ਮੈਂ ਜਿਹੜੀ ਅਨਾਊਂਸ, ਪਰਸੋਂ ਨੂੰ ਅਸੀਂ ਜਾਣਾ ਜਿਹੜਾ ਫਰੈਜਨ ਦੇ ਵਿੱਚ ਲਾਈਵ ਪ੍ਰੋਗਰਾਮ ਕਰਨਾ, ਇੱਥੋਂ ਹੈਗਾ ਇੰਡੀਅਨ ਮਾਰਕੀਟ ਜਿਹੜੀ ਹੈਗੀ ਹੈ ਸੋਹਣ ਸਿੰਘ ਹੇਅਰ ਹੋਣਾਂ ਦੀ, ਉਹਨਾਂ ਦੀ ਗ੍ਰੈਂਡ ਓਪਨਿੰਗ ਹੈਗੀ 12 ਅਕਤੂਬਰ, ਯਾਨੀ ਕਿ ਪਰਸੋਂ ਨੂੰ 10 ਵਜੇ ਸਵੇਰੇ ਸ਼ੁਰੂ ਹੋ ਜਾਣੀ ਹੈ, ਅਤੇ ਅਸੀਂ ਉੱਥੇ ਫਿਰ 12 ਕੁ ਵਜੇ ਪਹੁੰਚ ਕੇ 1 ਤੋਂ 2 ਬਿੱਕਰ ਬਾਦਸ਼ਾਹ ਜਿਹੜਾ ਪੁਲਿਸ ਵਾਲਾ ਹਫ਼ਤਾ ਵਸੂਲੀ ਕਰਦਾ, ਉਹਦਾ ਪ੍ਰੋਗਰਾਮ 1 ਵਜੇ ਤੋਂ 2 ਵਜੇ ਤੱਕ ਫਰਿਜਨੋ ਦੀ ਇੰਡੀਅਨ ਮਾਰਕੀਟ, ਜੋ ਕਿ 2811 ਵੈਸਟ ਕਲਿੰਟਨ ਐਵੀਨਿਊ 'ਤੇ ਆ, ਉੱਥੋਂ ਅਸੀਂ ਪ੍ਰੋਗਰਾਮ ਲਾਈਵ ਕਰਾਂਗੇ। ਸਾਡੇ ਦੋਸਤ ਮਿੱਤਰ ਭੈਣ ਭਰਾ ਜਿੰਨੇ ਵੀ ਮਿਲਣਾ ਚਾਹੁੰਦੇ ਉੱਥੇ ਜ਼ਰੂਰ ਮਿਲਾਂਗੇ। ਅੱਜ ਵੀ ਮੈਂ ਫਰਿਜਨੋ ਤੋਂ ਹੀ ਆਇਆ, ਸਿੱਧਾ ਆਉਂਦੇ ਨੇ ਪ੍ਰੋਗਰਾਮ ਸ਼ੁਰੂ ਕਰਤਾ, ਔਰ ਵਧੀਆ ਲੱਗਦਾ ਕੈਲੀਫੋਰਨੀਆ ਦੇ ਵਿੱਚ ਘੁੰਮ ਫਿਰ ਕੇ, ਟਰੈਵਲਿੰਗ ਥੋੜ੍ਹੀ ਵੱਧ ਹੁੰਦੀ ਹੈ, ਪਰ ਫਿਰ ਵੀ ਮਜ਼ਾ ਆਉਂਦਾ ਮਿਲ ਗਿਲ ਕੇ ਲੋਕਾਂ ਨੂੰ, ਸਾਰਿਆਂ ਨੂੰ ਬਹੁਤ। ਅਤੇ ਪਰਸੋਂ ਫਿਰ ਫਰਿਜਨੋ ਦੇ ਵਿੱਚ
ਵੈਸਟ ਕਲੈਂਟਨ ਐਵਨਿਊ 'ਤੇ ਜਿਹੜੀ ਹੈਗਾ ਇੰਡੀਅਨ ਮਾਰਕੀਟ, ਉੱਥੇ ਤੁਹਾਡੇ ਦਰਸ਼ਨ ਮੇਲੇ ਜ਼ਰੂਰ ਕਰਾਂਗੇ। ਸੋ ਜ਼ਰੂਰ ਪਹੁੰਚੋ ਉੱਥੇ, ਹਰ ਤਰ੍ਹਾਂ ਦੀ ਗਰੋਸਰੀ ਹੈ ਉਹਨਾਂ ਕੋਲ, ਹਰ ਤਰ੍ਹਾਂ ਦਾ ਸਮਾਨ ਹੈ, ਹਰ ਤਰ੍ਹਾਂ ਦਾ ਖਾਣਾ, ਹਰ ਤਰ੍ਹਾਂ ਦੀ ਮਿਠਾਈ ਹੈ, ਕੱਪੜਾ ਲੱਤਾ, ਸ਼ੇਰਵਾਨੀਆਂ, ਆਹ ਜਾਗੋ ਦਾ ਸਮਾਨ, ਡੈਕੋਰੇਸ਼ਨ ਦਾ ਸਮਾਨ ਸਾਰਾ ਹੈਗਾ, ਅਤੇ ਜੁੱਤੀਆਂ ਪੰਜਾਬੀ ਜਿਹੜੀਆਂ ਲੇਡੀਜ਼ ਐਂਡ ਜੈਂਟਸ ਬੱਚਿਆਂ ਵਾਸਤੇ, ਉਹ ਸਪੈਸ਼ਲੀ ਉਹਨੇ ਵਾਹਵਾ ਢੇਰ ਲਾਇਆ ਤਕੜਾ ਸਾਰਾ, ਤਾਂ ਸਸਤੀਆਂ ਲਾਈਆਂ ਹੋਈਆਂ ਹੁਣ। ਤਾਂ ਮਿਲਦੇ ਹਾਂ ਜੀ ਫਿਰ ਪਰਸੋਂ ਨੂੰ ਉੱਥੇ ਫਰੈਜਨੋ ਦੇ ਵਿੱਚ, ਅਤੇ ਫਿਲਹਾਲ ਬ੍ਰੇਕ ਤੋਂ ਬਾਅਦ ਇੱਥੇ ਟੈਲੀਵਿਜ਼ਨ 'ਤੇ ਮਿਲਦੇ ਹਾਂ, ਦੇਖਦੇ ਰਹੋ ਜਸ ਪੰਜਾਬੀ। ਜੀ ਹਾਜ਼ਰ ਆ ਬ੍ਰੇਕ ਤੋਂ ਬਾਅਦ, ਅਤੇ ਗੱਲ ਅੱਜ ਚੱਲਦੀ ਹੈ ਲੋਕ ਵਿਸ਼ਵਾਸਾਂ ਦੀ, ਜਿਨ੍ਹਾਂ 'ਤੇ ਅਸੀਂ ਅੱਜ ਵੀ ਮੇਰੇ ਖਿਆਲ ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਵਿਸ਼ਵਾਸ ਕਰਦੇ ਆ ਜਾਂ ਸਾਨੂੰ ਕਰਨਾ ਪੈ ਜਾਂਦਾ। ਲੋਕ ਬਹੁਤ ਸਾਰੇ ਲੋਕ ਵਿਸ਼ਵਾਸ ਹੈਗੇ, ਇੱਕ ਚੰਗੀ ਗੱਲ ਵੀ ਹੈਗੀ ਵੈਸੇ ਦੇਖਿਆ ਜਾਵੇ। ਜਦੋਂ ਕਾਂ ਬੋਲਦਾ ਸੀ ਬਨੇਰੇ 'ਤੇ ਜਾਂ ਆਟਾ ਭੁੜਕਦਾ ਸੀ ਪਰਾਤ ਦੇ ਵਿੱਚੋਂ, ਤਾਂ ਉਦੋਂ ਤਕਰੀਬਨ ਲੇਡੀਜ਼ ਜਿਹੜੀਆਂ ਕਰਦੀਆਂ, ਉਹ ਸਾਫ਼ ਸਫਾਈ, ਕੱਪੜੇ ਕੁੱਪੜੇ ਸਿੱਧੇ ਸਿੱਧੇ ਕਰਕੇ ਰੱਖਦੀਆਂ, ਝਾੜੂ ਝੜੂ ਵੀ ਮਾਰ ਦਿੰਦੀਆਂ ਸੀ ਵੀ ਪ੍ਰਾਹੁਣੇ ਨੇ ਕੋਈ ਪਤਾ ਨਹੀਂ ਕਿਹੜੇ ਵੇਲੇ ਆਉਣਾ। ਠੀਕ ਹੈ ਜੀ, ਇਹ ਚੀਜ਼ਾਂ ਹੁੰਦੀਆਂ ਸੀਗੀਆਂ ਜਿਹੜੀਆਂ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਅਤੇ ਕੀ ਲੱਗਦਾ ਤੁਹਾਨੂੰ, ਕੀ ਕਹਿਣਾ ਚਾਹੁੰਦੇ ਹੋ? ਕਾਲਾਂ ਲੈਂਦੇ। ਹੈਲੋ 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 ਜੀ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਸੁਰਿੰਦਰ ਸਿੰਘ ਜੀ, ਮਾੜੇ ਹੋਲਡ ਰੱਖਿਓ ਜੀ, ਕੀ ਹਾਲ ਚਾਲ ਆ ਜੀ ਤੁਹਾਡੇ ਜੀ? ਹਾਂਜੀ ਸਰ, ਹਾਂਜੀ ਸੁਰਿੰਦਰ ਸਿੰਘ ਜੀ, ਕੀ ਹਾਲ ਚਾਲ ਆ ਜੀ? ਕਿਰਪਾ ਜੀ ਕਿਰਪਾ, ਕਿਹੜੇ ਕੋਈ ਯਾਦ ਹੈਗੇ ਲੋਕ ਵਿਸ਼ਵਾਸ ਜਿਹੜੇ ਅੱਜ ਕੱਲ੍ਹ ਮੈਂ ਜ਼ਿਆਦਾ ਕਰਿਆ ਜਾਂਦਾ ਹੋਵੇ ਵੀ ਆਹ ਕਰਨਾ ਨਹੀਂ, ਆਹ ਕਰੀਦਾ, ਕੋਈ ਖਾਸ? ਬਹੁਤ ਆ, ਪਰ ਹੈ ਐਵੇਂ ਆ ਸਭ ਕੁਝ, ਜੋ ਹੋਣਾ ਨਹੀਂ ਐਵੇਂ। ਉਹ ਦੇਖੋ ਆਪਾਂ ਐਵੇਂ ਸੀ ਕਿ ਨਹੀਂ ਸੀਗੇ, ਉਸ ਤੇ ਤਾਂ ਆਪਾਂ ਜਾਣਾ ਹੀ ਨਹੀਂ ਉਧਰ, ਤਾਂ ਆਪਾਂ ਤਾਂ ਇਹ ਕਰਨਾ ਵੀ ਸੀਗੇ ਕਿਹੜੇ, ਕੀ ਧਾਰਨਾ? ਅਸੀਂ ਮੰਜਾ ਨਹੀਂ ਸਿਰ ਭਾਰ ਖੜਾ ਕਰਨਾ, ਬੱਕੀ ਭਾਰ ਨਹੀਂ ਕਰਨਾ, ਵੀਰਵਾਰ ਨੂੰ ਕੇਸੀ ਨਹੀਂ ਨਹਾਉਣਾ, ਜਾਂ ਬੁੱਧਵਾਰ ਨੂੰ ਨਹਾਉਣਾ, ਐਤਵਾਰ ਨੂੰ ਇੱਦਾਂ ਦੇ ਕਿਸੇ ਛਿੱਕ ਪੈ ਗਈ, ਬਿੱਲੀ ਲੰਘ ਗਈ, ਦੌਣ ਖਾਲੀ ਟੋਕਰਾ ਮਿਲ ਗਿਆ, ਭਰਿਆ ਮਿਲ ਗਿਆ, ਦੌਣ ਨਹੀਂ ਕੱਟਣੀ ਰਾਤ ਨੂੰ, ਇੱਦਾਂ ਦੇ ਕਈ। ਇਹਦੇ ਕੀ ਇਹਦੇ ਪਿੱਛੇ ਸੁਰਿੰਦਰ ਸਿੰਘ ਜੀ ਕੀ ਹੋਏਗੀ ਸੋਚ, ਕੀ ਲੌਜਿਕ ਹੋਏਗਾ ਵੈਸੇ ਹੀ, ਜਾਂ ਕੋਈ ਟੈਕਨੀਕਲੀ, ਜਾਂ ਕੋਈ ਨਾ ਕੋਈ ਵਾਕਿਆ ਹੀ ਇਹਦੇ ਪਿੱਛੇ ਕੋਈ ਨਾ ਕੋਈ ਜ਼ਰੂਰ ਸਿਆਣੀ ਗੱਲ ਤਾਂ ਜ਼ਰੂਰ ਹੋਏਗੀ, ਜੇ ਬਜ਼ੁਰਗਾਂ ਨੇ ਬਣਾਏ ਨੇ ਐਵੇਂ ਨਹੀਂ ਬਣਾਏ। ਹਾਂ, ਇਹਦੇ 'ਚ ਕੋਈ ਇੱਦਾਂ ਦੀਆਂ ਸਿਆਣੀਆਂ ਗੱਲਾਂ ਸੀ, ਉਸ ਪੱਖੋਂ ਨੁਕਸਾਨ ਹੋਣ ਦਾ ਕੋਈ ਨਾ ਕੋਈ ਡਰ ਜ਼ਰੂਰ ਸੀਗਾ ਮਾੜਾ ਮੋਟਾ। ਜੀ ਜੀ, ਬੰਦਾ ਅਵੇਅਰ ਹੋ ਜਾਂਦਾ ਸੀ, ਬੱਕੀ ਬੰਦਾ ਖੜਾ ਆ ਦੇ ਪਵੇ, ਚਲੋ ਤੇ ਜਾਂ ਉਹਨੂੰ ਕਿਸੇ ਸਹਾਰੇ ਖੜਾ ਕਰਨਾ, ਉਹ ਬੱਕੀ ਭਾਰ ਖੜੇ ਦਾ ਡਿੱਗਣ ਦਾ ਖਤਰਾ ਰਹਿੰਦਾ, ਜੇ ਦੌਣ ਭਾਰ ਖੜਾ ਕਰਨਾ ਤਾਂ ਵੀ ਉਹਦਾ ਭਾਰ ਥੱਲੇ ਜਾਂਦਾ, ਉੱਪਰੋਂ ਹਲਕਾ ਹੋ ਜਾਂਦਾ। ਦੌਣ ਤਾਹਾਂ ਨੂੰ ਕਰਕੇ ਨਹੀਂ ਖੜਾ ਕਰਦੇ ਮੰਜਾ ਕਦੇ ਵੀ, ਝਾੜੂ ਨਹੀਂ ਕਰਦੇ, ਕਈ ਸੀਗੀਆਂ ਝਾੜੂ ਨਹੀਂ ਪੁੱਠਾ ਖੜਾ ਕਰਨਾ, ਡਿੱਗ ਪੈਂਦਾ ਆ, ਪੁੱਠਾ ਖੜਾ ਕੀਤਾ ਹੋਵੇ ਤਾਂ ਉਸੇ ਵੇਲੇ ਡਿੱਗ ਪੈਂਦਾ ਆ, ਕਈ ਚੀਜ਼ਾਂ ਵੈਸੇ ਪਈਆਂ ਸੀਗੀਆਂ, ਉਹ ਤਾਂ ਐਸੀ ਗੱਲ। ਚਲੋ ਖੈਰ, ਇੱਦਾਂ ਦੇ ਸੀਗੇ ਬਣਾਇਓ, ਤੇ ਉਦਾਂ ਬਾਕੀ ਜੋ ਹੋਣਾ ਪਰਮਾਤਮਾ ਨੇ ਨਾ ਹੋ ਕੇ ਰਹਿੰਦਾ ਜੀ। ਜੀ ਜੀ ਜੀ, ਤੇ ਚਲੋ ਇਹਦੇ ਬਾਰੇ ਜੇ ਉਹ ਕਹਿੰਦੇ ਜਿੱਦਾਂ ਨਾ ਭਾਈ ਕੀ ਲਾਭ ਉਸ ਸਹਿਤ ਨੂੰ ਪੜ੍ਹਨ ਦਾ ਵੀ ਮਨ ਢਹਿੰਦੀਆਂ ਗੱਲਾਂ ਵਿੱਚ ਜਾਈ ਜਾਵੇ, ਉਸ ਪ੍ਰਚਾਰ ਦੇ ਕੋਲੋਂ ਤਾਂ ਦੂਰ ਚੰਗਾ ਭੰਬਲ ਭੂਸੇ ਜੋ ਲੋਕਾਂ ਨੂੰ ਪਾਈ ਜਾਵੇ, ਲਾਗੇ ਜਾਈਏ ਨਾ ਸੰਤ ਮਹਾਤਮਾ ਦੇ, ਜਿਹੜਾ ਨਫ਼ਰਤ ਦੀ ਪੱਟੀ ਪੜਾਈ ਜਾਵੇ, ਉਹਦੀ ਸਿਆਸਤ ਨੂੰ ਪਾਓ ਜੀ ਲੱਖ ਲਾਣ ਤਾਂ ਆਗੂ ਹੋ ਜੋ ਲੂਤੀਆਂ ਲਾਈ ਜਾਵੇ, ਸ਼ਾਂਤੀ ਲੱਭਣੀ ਉਸ ਰਜ਼ਾਰ ਚੋਂ ਕਿ ਅੱਠੇ ਪਹਿਰ ਜੋ ਨਾਚ ਨਚਾਈ ਜਾਵੇ, ਕਾਹਦਾ ਤਰਸ ਉਸ ਕੌਮ ਇਨਸਾਨ ਉੱਤੇ, ਚਾਨਣ ਹੁੰਦਿਆਂ ਠੇਡੇ ਖਾਈ ਜਾਵੇ, ਚਾਨਣ ਹੁੰਦਿਆਂ ਜੋ ਠੇਡੇ ਖਾਈ ਜਾਵੇ। ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ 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 ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਾਲ ਲਾਈਵ ਲੱਗ ਗਈ ਹੈ, ਟੀਵੀ ਵੱਲ ਧਿਆਨ ਰੱਖ ਕੇ ਇੱਧਰ ਕਰੋ ਗੱਲ। ਹਾਂਜੀ ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਰਵਿੰਦਰ ਬੋਲਦੀ ਹਾਂ। ਹਾਂਜੀ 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 ਭੈਣ ਜੀ, ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ, ਮੈਂ ਜ਼ਿਕਰ ਕਰਕੇ ਹਟਿਆ ਤੁਹਾਡਾ ਤੇ। ਹਾਂਜੀ, ਸਭ ਤੋਂ ਪਹਿਲਾਂ ਥੈਂਕ ਯੂ ਵੀਰ ਜੀ, ਤੁਹਾਡਾ ਮੇਰਾ ਜ਼ਿਕਰ ਕੀਤਾ ਤੁਸੀਂ। ਨਹੀਂ ਨਹੀਂ, ਦੇਖੋ ਜਿਹੜੀ ਗੱਲ ਤੁਸੀਂ ਦੱਸੀ ਤਾਂ ਤੁਹਾਡਾ ਹੀ ਜ਼ਿਕਰ ਹੋਣਾ, ਹੁਣ ਮੈਂ ਇਹ ਤਾਂ ਕਹਿ ਨਹੀਂ ਸਕਦਾ ਮੋਦੀ ਨੇ ਦੱਸਿਆ ਮੈਨੂੰ ਇਹ। ਹਾਂਜੀ, ਇਹ ਵੈਸੇ ਮੈਂ ਪੁੱਛਿਆ ਘਰੇ ਵੀ ਹੋਈ ਗੱਲ, ਮੈਂ ਵਾਈਫ ਨਾਲ ਵੀ ਗੱਲ ਹੋਈ, ਮੈਂ ਜਿੱਦਾਂ ਸਾਡੇ ਇਹ ਚੀਜ਼ ਦੁਆਬੇ ਦੇ ਏਰੀਏ 'ਚ ਇਹ ਤਿਉਹਾਰ ਸਾਂਝੀ ਮਾਈ ਦਾ ਨਹੀਂ ਮਨਾਇਆ ਜਾਂਦਾ। ਹਾਂਜੀ, ਤੇ ਮਾਲਵੇ 'ਚ ਕਿਸ ਏਰੀਏ ਦੇ ਵਿੱਚ ਜ਼ਿਆਦਾ ਹੈਗਾ ਇਹ? ਹਾਂਜੀ, ਇੱਧਰ ਸਾਡੇ ਲੁਧਿਆਣੇ ਜ਼ਿਲ੍ਹੇ 'ਚ ਜ਼ਿਆਦਾ ਕਰਦੇ ਆ, ਇੱਧਰ ਆਪਣੇ ਮੋਗੇ ਵੱਲ ਵੀ ਹੈਗਾ ਥੋੜ੍ਹਾ ਬਹੁਤਾ, ਅਤੇ ਇੱਧਰ ਲੁਧਿਆਣੇ 'ਚ ਜ਼ਿਆਦਾ ਜੀ ਸਾਂਝੀ ਮਾਤਾ ਦਾ। ਹਾਂ ਨਹੀਂ, ਮੈਂ ਦੇਖਿਆ ਜਦੋਂ ਯੂਟਿਊਬ 'ਤੇ ਜਾ ਕੇ, ਅਤੇ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਹੁੰਦਾ, ਵੀਡੀਓ ਪਾਈਆਂ ਹੋਈਆਂ, ਮੈਂ ਵੀ ਹਾਂਜੀ ਕੋਸ਼ਿਸ਼ ਹੈਗੀ ਸੀ, ਮੈਂ ਵੀ ਵੀਡੀਓ ਕੱਢੀਆਂ ਛੋਟੀ ਛੋਟੀਆਂ, ਮੈਂ ਕਿਹਾ ਚਲੋ ਦਿਖਾਵਾਂਗੇ ਸਾਡੇ ਦਰਸ਼ਕਾਂ ਨੂੰ ਵੀ ਇੱਦਾਂ ਹੁੰਦਾ, ਕੋਈ ਜਾਣਕਾਰੀ, ਚਲੋ ਜਿਹੜੇ ਤਿਉਹਾਰ ਨੇ ਅਲੱਗ ਅਲੱਗ ਏਰੀਏ ਦੇ, ਤਾਂ ਚਲੋ ਜਾਣਕਾਰੀ 'ਚ ਵਾਧਾ ਹੁੰਦਾ। ਅਤੇ ਤੁਸੀਂ ਕੀ ਕਹਿਣਾ ਚਾਹੁੰਦੇ, ਇਹ ਦੁਸਹਿਰੇ ਤੋਂ ਪਹਿਲੇ ਨਰਾਤੇ ਵਾਲੇ ਦਿਨ ਸ਼ੁਰੂ ਹੁੰਦੀ ਪੂਜਾ ਹੈ ਜੀ? ਹਾਂਜੀ, ਪਹਿਲਾਂ ਜੀ ਆਪਣਾ ਸ਼ਰਾਧਾਂ ਦੇ ਵਿੱਚ ਪਹਿਲਾਂ ਬਣਾਈ ਜਾਂਦੀ ਆ, ਮਿੱਟੀ ਦੇ ਨਾਲ,
ਮਿੱਟੀ ਨਾਲ ਲੈ ਕੇ ਕੰਧਾਂ ਦੇ ਉੱਪਰ ਬਣਾਉਂਦੇ, ਕੰਧਾਂ ਦੇ ਉੱਪਰ ਸਾਰੀ ਤਿਆਰ ਕਰਦੇ ਨੇ ਮਾਤਾ ਦਾ ਪਹਿਲਾਂ ਤਾਂ ਉਹ ਪੂਰਾ ਹਾਂਜੀ ਪਹਿਲਾਂ ਤਾਂ ਵਿੱਚ ਉਹ ਪੂਰਾ ਪੂਰਾ ਆਪਣਾ ਬੋਡੀ ਹੁੰਦੀ ਹੈ ਜਿਵੇਂ ਉਸ ਤਰ੍ਹਾਂ ਦੇ ਹੱਥ ਮੂੰਹ ਬਾਕੀ ਪੂਰੇ ਸਰੀਰ ਦੇ ਅੰਗ ਜਿਵੇਂ ਹੁੰਦੇ ਆਪਣੇ ਉਸ ਤਰ੍ਹਾਂ ਬਣਾਈ ਜਾਂਦੇ ਨੇ 15 ਦਿਨਾਂ ਦੇ ਵਿੱਚ 15 ਦਿਨ ਕੁੜੀਆਂ ਇਕੱਠੀਆਂ ਹੋ ਕੇ ਮਿੱਟੀ ਦੇ ਨਾਲ ਤੇ ਉਹ ਬਣਾਉਂਦੀਆਂ ਨੇ ਤੇ ਫਿਰ ਉਸ ਤੋਂ ਬਾਅਦ ਤੇ ਜੀ ਕਲੀ ਕਰਦੀਆਂ ਨੇ ਪੂਰਾ ਕਲੀ ਕਰਕੇ ਤੇ ਫਿਰ ਚੰਦ ਤਾਰੇ ਬਣਾਉਂਦੀਆਂ ਨੇ ਉਹਨਾਂ ਦੇ ਉੱਤੇ ਚਿੱਟੀ ਕਲੀ ਕਰਕੇ ਨਾਭੀ ਟਿੱਕੇ ਲਾਉਂਦੀਆਂ ਨੇ ਹਨਾ ਪੂਰਾ ਵਧੀਆ ਸਜਾ ਦਿੰਦੀਆਂ ਜੀ ਜੀ ਮੈਂ ਇੱਕ ਮਿੰਟ ਮੈਂ ਯਾਸਰ ਸਾਥ ਮੇ ਆਡੀਓ ਇਨਕੀ ਰਹਿਣੇ ਦੋ ਮੈਡਮ ਕੀ ਔਰ ਵੀਡੀਓ ਜੋ ਹੈ ਚਲਾ ਦਿਓ ਜੋ ਪਹਿਲੇ ਵਾਲੀ ਮੈਂ ਉਧਰ ਕਹਿ ਦਵਾਂ ਜੀ ਉਹ ਵੀਡੀਓ ਵੀ ਨਾਲ ਨਾਲ ਦਿਖਾ ਦੇਣਗੇ ਵੀਡੀਓ ਮਤਲਬ ਉਹ ਦਿਖਾ ਦੇਣਗੇ ਕਿਵੇਂ ਬਣਾਉਂਦੇ ਨੇ ਕਿਵੇਂ ਨਹੀਂ ਤੁਸੀਂ ਨਾਲ ਨਾਲ ਦੱਸੀ ਚਲੋ ਦੇਸ਼ ਵਿੱਚ ਮਨਾਏ ਜਾਂਦੇ ਤਿਉਹਾਰਾਂ ਵਿੱਚੋਂ ਸਾਂਝੀ ਮਾਈ ਦਾ ਤਿਉਹਾਰ ਖਾਸ ਕਰ ਕੁੜੀਆਂ ਕੁੜੀਆਂ ਵੱਲੋਂ ਸ਼ਰਧਾ ਤੇ ਚਾਵਾਂ ਮਨਾਰਾਂ ਨਾਲ ਮਨਾਇਆ ਜਾਂਦਾ ਹੈ। ਇਸ ਤਿਉਹਾਰ ਦੀ ਸ਼ੁਰੂਆਤ ਦੁਸਹਿਰੇ ਤੋਂ 10 ਦਿਨ ਪਹਿਲਾਂ ਸ਼ੁਰੂ ਹੁੰਦੇ ਜਾਗਿਆਂ ਦੇ ਪਹਿਲੇ ਦਿਨ ਹੁੰਦੀ ਹੈ, ਜਦੋਂ ਕਿ ਦੁਸਹਿਰੇ ਦੇ ਤਿਉਹਾਰ ਵਾਲੇ ਦਿਨ ਦੇ ਮੌਕੇ ਨਾਲ ਲੱਭਣ ਵਾਸਤੇ ਪੂਜਾ ਕਰਦੀਆਂ ਸੀ ਸ਼ਾਇਦ ਉਦੋਂ। ਹਾਂਜੀ ਇਹ ਸਾਡੇ ਵੱਲ ਜੀ ਇਹ ਕਹਾਵਤ ਆ ਵੀ ਜੇ ਕਿਸੇ ਦੇ ਭੈਣ ਦੇ ਭਰਾ ਨੀ ਹੁੰਦਾ ਕੁੜੀਆਂ ਨੇ ਕੱਲੀਆਂ ਵੀ ਮੁੰਡਾ ਨੀ ਹੁੰਦਾ ਉਹ ਲੰਬੀਆਂ ਹੁੰਦੀਆਂ ਸੀ ਜਾਂ ਫਿਰ ਜਿਹਨਾਂ ਦੇ ਭਰਾ ਵਿਆਹ ਨੀ ਜਾਂਦਾ ਹੁੰਦਾ ਤੋਂ ਪਹਿਲਾਂ ਸੰਬੰਧਿਤ ਘਰ ਵਿੱਚ ਹਾਂਜੀ ਉਹ ਲੰਬੀਆਂ ਹੁੰਦੀਆਂ ਸੀਗੀਆਂ ਤੇ ਫਿਰ ਦੁਸਹਿਰੇ ਤੋਂ 10 ਦਿਨ ਪਹਿਲਾਂ ਮਾਹੌਲ ਬੜਾ ਸੁਖਮਈ ਹੁੰਦਾ ਸੀਗਾ ਵੀ ਕਿਉਂਕਿ ਉਦੋਂ ਅਗਲੇ ਦਿਨ ਜਿਹੜਾ ਦੁਸਹਿਰੇ ਵਾਲੇ ਦਿਨ ਸਵੇਰੇ ਤੜਕੇ ਸੂਰਜ ਚੜ੍ਹਨ ਤੋਂ ਪਹਿਲਾਂ ਕਰਦੇ ਹੁੰਦੇ ਸੀ ਤਾਰ ਕੇ ਆਉਂਦੇ ਸੀ। ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਇਹ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਫਿਰ ਇਹਨੂੰ ਵਰਤ ਰੱਖਿਆ ਜਾਂਦਾ ਹੁੰਦਾ ਸੀ ਸਾਂਝੀ ਦਾ। 8 ਦਿਨ ਤਾਂ ਰੋਟੀ ਕਰਦੇ ਹੁੰਦੇ, 9 ਦਿਨ ਤੇ ਜਿੱਦਣ ਦੁਸਹਿਰਾ ਹੁੰਦਾ ਸੀ ਇੱਕ ਦਿਨ ਪਹਿਲਾਂ ਫਿਰ ਸਾਂਝੀ ਦੀ ਰੋਟੀ ਬੰਦ ਕਰ ਦਿੰਦੇ ਹੁੰਦੇ ਸੀਗੇ, ਵਰਤਾ ਕਹਿੰਦੇ ਸੀ ਸਾਂਝੀ ਦਾ। ਅੱਛਾ ਜੀ, ਅੱਛਾ, ਹਾਂਜੀ। ਤੇ ਫਿਰ ਵੀਰ ਜੀ ਉਹ, ਹਾਂਜੀ ਹਾਂਜੀ ਬੋਲੋ, ਤੇ ਫਿਰ ਵੀਰ ਜੀ ਉਹ ਸਾਰੀ ਸਾਂਝੀ ਨੂੰ ਖੁਰਪਿਆਂ ਦੇ ਨਾਲ ਤਿੱਖੀ ਚੀਜ਼ ਦੇ ਨਾਲ ਲਾ ਲਾ ਕੇ ਟੋਕਰੇ ਭਰ ਕੇ ਰੱਖ ਲੈਂਦੀਆਂ ਸੀ, ਉੱਤੇ ਦੀਵੇ ਤੇਲ ਦੇ ਤੇਲ ਦੀਵਿਆਂ ਪਾ ਕੇ ਤੇ ਜਗਾ ਕੇ ਰੱਖ ਸਵੇਰ ਨੂੰ ਜੋ ਤਾਰਨ ਜਾਂਦੇ ਹੁੰਦੇ ਸੀ ਨਹਿਰ ਦੇ ਵਿੱਚ, ਫਿਰ ਉੱਤੇ ਸਾਂਝੀ ਦੇ ਟੋਕਰੇ ਭਰੇ ਹੁੰਦੇ ਸੀ ਤੇ ਉੱਤੇ ਦੀਵੇ ਜਗਦੇ ਜਾਂਦੇ ਹੁੰਦੇ ਸੀ ਸੜਕ ਦੇ, ਬੜੇ ਸੋਹਣੇ ਲੱਗਦੇ ਹੁੰਦੇ ਸੀ। ਤੇ ਫਿਰ ਵੀਰ ਜੀ ਨਹਿਰ ਚ ਤਾਰ ਕੇ, ਹਾਂਜੀ ਨਹਿਰ ਚ ਤਾਰ ਕੇ ਆਉਂਦੇ ਹੁੰਦੇ ਸੀ, ਤੇ ਫਿਰ ਉਵੇਂ ਦੂਰ ਤੱਕ ਅਸੀਂ ਹੌਲੀ ਕਿਸੇ ਨੇ ਤਾਰਨੀ ਸਾਂਝੀ, ਵੱਡਾ ਸਾਰਾ ਖਲੇਪੜ ਹੁੰਦਾ ਸੀ ਤਾਰਿਆਂ ਦਾ ਸਾਂਝੀ ਦਾ ਜੋ ਵੀ, ਤੇ ਉਹ ਦੂਰ ਤੱਕ ਸਾਨੂੰ ਖਲੇਪੜਾਂ ਦੇ ਉੱਤੇ ਤਾਰੇ ਚਮਕਦੇ ਪਾਣੀ ਦੇ ਉੱਤੇ ਤੈਰਦੇ ਦਿਸਦੇ ਜਾਂਦੇ ਹੁੰਦੇ ਸੀ, ਬੜੇ ਸੋਹਣੇ ਲੱਗਦੇ ਹੁੰਦੇ ਸੀ। ਅੱਛਾ, ਤੇ ਇਹ ਫਿਰ ਉਹ ਮਨੋਕਾਮਨਾ ਪੂਰੀ ਹੁੰਦੀ ਸੀ, ਤੁਸੀਂ ਵੀ ਜਾਂਦੇ ਰਹੇ ਸਾਂਝੀ ਤਾਰਨ? ਹਾਂਜੀ ਸਾਡੇ, ਮੈਂ ਆਪ ਖੁਦ ਵੀ ਲਾਉਂਦੀ ਰਹੀ ਹਾਂ, ਜਾਂਦੇ ਵੀ ਰਹੇ ਹਾਂ, ਤੇ ਬਸ ਉਹੀ ਪੁਰਾਣੇ ਵਿਚਾਰ। ਹਾਂਜੀ, ਫਿਰ ਦਰਸ਼ਨ ਭਾਜੀ ਤੁਹਾਨੂੰ ਮਨਪਸੰਦ ਮਿਲੇ ਮਿਲੇ ਕਿ ਨਹੀਂ? ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਔਰ ਇਹ ਚੀਜ਼ਾਂ ਰੂਹ ਨੂੰ ਬੜਾ ਸਕੂਨ ਦਿੰਦੀਆਂ ਸੀਗੀਆਂ, ਅਗਰ ਅਸੀਂ ਕਹਿ ਦਿੰਦੇ ਹਾਂ ਕਿ ਵਾਧੂ ਗੱਲਾਂ ਸੀ ਇਹ ਸੀ ਉਹ ਸੀ, ਪਰ ਇਹਦੇ ਵਿੱਚ ਇੱਕ ਦਿਮਾਗ ਨੂੰ ਸਕੂਨ ਮਿਲ ਜਾਂਦਾ ਸੀਗਾ, ਦਿਲ ਨੂੰ ਤਸੱਲੀ ਮਿਲ ਜਾਂਦੀ ਸੀ, ਮੈਂ ਹੁਣ ਆਹ ਕੰਮ ਕਰਤਾ ਤੇ ਮੇਰਾ ਆਹ ਕੰਮ ਹੋ ਜਾਣਾ। ਅਗਰ ਨਹੀਂ ਵੀ ਹੁੰਦਾ ਸੀ ਤਾਂ ਉਨਾ ਦੁੱਖ ਨਹੀਂ ਹੁੰਦਾ ਸੀ ਫਿਰ ਉਸ ਕੰਮ ਦਾ ਵੀ, ਤਾਂ ਕਿ ਇਹ ਹੁੰਦਾ ਸੀ ਵੀ ਚਲੋ ਜੀ ਬਾਕੀ ਪਰਮਾਤਮਾ ਦੀ ਮਰਜ਼ੀ ਆ, ਪਰ ਆਹ ਕੰਮ ਕਰਤਾ। ਇਹ ਚੀਜ਼ਾਂ ਬਜ਼ੁਰਗਾਂ ਨੇ ਜਿਹੜੀਆਂ ਬਣਾਈਆਂ ਕੋਈ ਐਵੇਂ ਨਹੀਂ ਬਣਾਈਆਂ ਹੋਣਗੀਆਂ, ਕੋਈ ਨਾ ਕੋਈ ਪੱਕਾ ਲੌਜਿਕ ਇਹਦਾ ਜ਼ਰੂਰ ਹੋਏਗਾ। ਫਿਲਹਾਲ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਤੁਹਾਡੀਆਂ ਕਾਲਾਂ ਲਵਾਂਗੇ, ਦੇਖਦੇ ਰਹੋ ਜਸਪੰਜਾਬੀ। ਜੀ ਹਾਜ਼ਰ ਆ ਬ੍ਰੇਕ ਤੋਂ ਬਾਅਦ। ਵੈਸੇ ਮੇਰਾ ਖਿਆਲ ਆ ਵੀ ਇਸ ਤਿਉਹਾਰ ਬਾਰੇ ਜਿਹੜਾ ਹੈਗਾ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਮਿਲ ਗਈ ਹੋਏਗੀ ਪੂਰੀ। ਵੈਸੇ ਇਸ ਤਿਉਹਾਰ ਦੀ ਅਗਰ ਗੱਲ ਕਰੀਏ ਤਾਂ ਇਹ ਜਿਹੜਾ ਇਹਨਾਂ ਦਾ ਨਾਮ ਹੈਗਾ ਸਾਂਝੀ ਮਾਈ ਦਾ, ਇਹਨਾਂ ਦਾ ਕਹਿੰਦੇ ਵੀ ਪੇਕਾ ਪਿੰਡ ਸੀਗਾ ਸਾਕਾਨੇਰ ਅਤੇ ਸਹੁਰਾ ਪਿੰਡ ਸੀ ਅਜਮੇਰ, ਅਤੇ ਪਤੀ ਦਾ ਨਾਂ ਸੀ ਕਲਿਆਣ ਜੀ ਦੱਸਦੇ ਨੇ। ਅਤੇ ਕੁਪਵਾੜਾ ਦੇ ਵਿੱਚ ਗੱਲ ਕਰੀਏ ਤਾਂ ਰਲੀ ਦਾ ਪੁਰਬ ਇਹਨੂੰ ਕਹਿੰਦੇ ਨੇ, ਪਰ ਜਿਹੜੇ ਗੀਤ ਗਾਉਂਦੇ ਨੇ ਉਹਦੇ ਵਿੱਚ ਕੋਈ ਜਾਣਕਾਰੀ ਇਹ ਨਹੀਂ ਮਿਲਦੀ ਕਿ ਇਹਨਾਂ ਦਾ ਕਿੱਥੋਂ ਸੀ ਕਿੱਥੋਂ ਨਹੀਂ। ਚਲੋ ਅਸੀਂ ਇਹ ਸਾਂਝਾ ਇਸ ਕਰਕੇ ਕੀਤਾ ਕਿ ਸਾਡੇ ਪੰਜਾਬ ਦੇ ਵਿੱਚ ਵੀ ਇਹ ਤਿਉਹਾਰ ਮਨਾਇਆ ਜਾਂਦਾ, ਸੋ ਇਹਦੇ ਬਾਰੇ ਜਾਣਕਾਰੀ ਮੈਨੂੰ ਜਾਣਕਾਰੀ ਲੈ ਕੇ ਵਧੀਆ ਲੱਗਿਆ, ਤੁਹਾਨੂੰ ਵੀ ਵਧੀਆ ਲੱਗਿਆ ਹੋਵੇਗਾ। ਲੈਂਦੇ ਤੁਹਾਡੀਆਂ ਕਾਲਾਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਗਿਆਨ ਸਿੰਘ ਜੀ। ਹਾਂਜੀ, ਪਹਿਲਾਂ ਤਾਂ ਇਹ ਦੱਸੋ ਵੀ ਅੱਜ ਤੁਹਾਡੇ ਚੈਨਲਾਂ ਮੂਹਰੇ ਕਿ ਬਿੱਲੀ ਕਿੱਦਾਂ ਦੀ ਲੰਘੀ ਆ? ਤੁਹਾਡੀਆਂ ਜਿੰਨੀਆਂ ਐਡਾਂ ਆਈਆਂ ਸਾਰੀਆਂ ਪੁੱਠੇ ਖੂਹ ਵਾਂਗ ਹੀ ਚੱਲਦੀਆਂ। ਕਿੱਦਾਂ ਕਿੱਦਾਂ ਮਤਲਬ ਕੀ ਹੋਇਆ? ਅੱਜ ਜਿਹੜੇ ਤੁਸੀਂ ਐਡਾਂ ਦੇ ਰਹੇ ਆ ਇਹ ਤੁਸੀਂ ਦੇਖ ਨਹੀਂ ਰਹੇ, ਐਡ ਤਾਂ ਆ ਹੀ ਕੋਈ ਨਹੀਂ ਰਹੀ। ਜਿੱਦਾਂ ਖੂਹ ਪੁੱਠਾ ਗਿਰਦਾ ਨੀ, ਕਿੜ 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 ਕਰਕੇ ਉਹ ਐਡ ਦਾ ਟਾਈਮ ਲੱਗ ਜਾਂਦਾ। ਤੁਸੀਂ ਨਹੀਂ ਚੈੱਕ ਕਰ ਰਹੇ? ਨਹੀਂ, ਮੈਂ ਤਾਂ ਕਰ ਰਿਹਾ ਪ੍ਰੋਗਰਾਮ, ਪਰ ਸਾਡੇ ਟੈਕਨੀਕਲੀ ਜਿਹੜਾ ਹੈਗਾ ਸਟੂਡੀਓ ਦੇ ਵਿੱਚ ਸਾਰੇ ਇਹ ਤਾਂ ਤੁਹਾਡਾ ਮੁੱਦਾ ਵੀ ਇੱਦਾਂ ਹੀ ਲੰਘ ਗਿਆ, ਤੁਹਾਡਾ ਵੀ ਲੰਘ ਗਿਆ। ਇਹਦੇ 'ਚ ਗਿਆਨ ਸਿੰਘ ਜੀ, ਇਹਦੇ 'ਚ ਪਤਾ ਕਿ ਸਾਨੂੰ ਫੋਨ ਕਾਫੀ ਆਉਂਦੇ ਨੇ, ਜਿਹੜੀਆਂ ਡੱਬੀਆਂ ਲੱਗੀਆਂ ਨੇ ਨਾ ਜਿਹਨਾਂ ਦੇ ਘਰੇ IPTV ਵਾਲੀਆਂ, ਇਹ ਸਿਰਫ ਉਹਨਾਂ ਦੇ ਘਰੇ ਪ੍ਰੋਬਲਮ ਹੈ ਡਿਸ਼ਾਂ ਦੀ। ਨਹੀਂ ਨਹੀਂ, ਫਿਰ ਫਿਰ ਚਲੋ ਮਸਾਲ ਹੋ ਗਿਆ, ਮੇਰੇ ਘਰ ਵੀ ਡੱਬੀ ਲੱਗੀ ਹੈ ਹਮ, ਤੇ ਇਸ ਕਰਕੇ ਮੇਰੇ ਕੋਲ ਸਾਨੂੰ ਫੋਨ ਵੜੇ ਆਉਂਦੇ ਨੇ, ਫੋਨ ਬਹੁਤ ਆਉਂਦੇ ਨੇ ਜੀ। ਉਹ ਖੜ ਗਈ ਫੋਟੋ ਇੱਕ ਜਗ੍ਹਾ ਖੜ ਗਈ ਤੇ ਮੁੜ ਕੇ ਚੱਲ ਪਈ, ਇਕੱਲੀ ਆਵਾਜ਼ ਆਉਂਦੀ ਹੈ, ਫੋਟੋ ਨਹੀਂ ਆਉਂਦੀ। ਇਹ ਸਿਰਫ ਡੱਬੀਆਂ ਦਾ ਕਰਕੇ, ਡੱਬੀਆਂ ਦੀ ਪ੍ਰੋਬਲਮ। ਚਲੋ ਚਲੋ, ਆਪਾਂ ਲੰਮੀ ਗੱਲ ਨਹੀਂ ਵਧਾਉਣੀ। ਹਾਂਜੀ, ਆਪਾਂ ਲੋਕ ਵਿਸ਼ਵਾਸ ਜਿਹੜਾ ਤੇ ਜਿਹੜਾ ਪ੍ਰੋਗਰਾਮ ਲਿਆਂਦਾ, ਤੁਹਾਡੇ ਪ੍ਰੋਗਰਾਮ ਵਿਸ਼ਾ ਵਧੀਆ ਹੁੰਦੇ ਆ, ਆਪਾਂ ਕਿਸੇ ਨੂੰ ਨਿੰਦ ਨਹੀਂ ਸਕਦੇ, ਹਰ ਇੱਕ ਦੀ ਆਪਾਂ ਵੀ ਸੋਚ ਆ, ਠੀਕ ਨਹੀਂ? ਬਿਲਕੁਲ ਬਿਲਕੁਲ। ਹੈਂ, ਜਿਹੜਾ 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 ਹੈ ਕਿ ਨਹੀਂ, ਪੁਰਾਣੇ ਆਪਣੇ ਪੁਰਾਣੇ ਧਰਮ ਆ, ਉਹ ਸਦੀਆਂ ਪੁਰਾਣੇ ਆ, 2000, 4000, 8000 ਸਾਲ ਆ। ਉਹਨਾਂ ਧਰਮਾਂ ਦੇ ਮੁਤਾਬਕ ਜਿਹੜੇ ਉਸ ਸਮੇਂ ਦੇ ਇਹ ਲੋਕ ਹੋਣਗੇ, ਸਾਡੇ ਧਾਰਮਿਕ ਲੋਕ ਹੋਣਗੇ, ਸਿਆਣੇ ਲੋਕ ਹੋਣਗੇ, ਉਹਨਾਂ ਨੇ ਕੁਛ ਕੁਛ ਕਾਨੂੰਨ ਰਿਵਾਜ ਬਣਾ ਤੇ ਹੈ ਜੀ, ਤੇ ਉਹ ਆਮ ਲੋਕਾਂ ਚ ਘਰ ਘਰ ਗਏ। ਉਹਨਾਂ ਦਾ ਕੋਈ ਮਤਲਬ ਵੀ, ਹਾਂ ਉਹਨਾਂ ਦਾ ਮਤਲਬ ਵੀ ਸੀਗਾ ਕੋਈ, ਜੇ ਅਸੀਂ ਓਦਾਂ ਸਿੱਖਿਦਾ ਸਿੱਧਾ ਕਿ ਯਾਰ ਵੀ ਸਾਉਣ ਦੇ ਮਹੀਨੇ ਕੁੜੀ ਸਹੁਰੇ ਘਰ ਨਹੀਂ ਛੱਡਣੀ, ਉਹਦਾ ਮਤਲਬ ਹੋਰ ਨਿਕਲਦਾ, ਪਰ ਉਹਦਾ ਇੱਕ ਰਿਵਾਜ ਬਣਾਤਾ ਵੀ ਤੀਆਂ ਦਾ ਮਹੀਨਾ ਅਸੀਂ ਨਹੀਂ ਛੱਡਣੇ ਹੈ ਜੀ। ਉਹ ਉਹ ਕੋਈ ਮੈਡੀਕਲੀ ਕੋਈ ਗੱਲ ਹੈਗੀ, ਠੀਕ ਤੁਸੀਂ ਵੀ ਸਮਝਦੇ ਆ, ਠੀਕ ਨੇ? ਦਿਨ ਦਿਨ ਕੱਚੇ ਕੁੱਚੇ ਹੁੰਦੇ ਹੈ ਨਾ, ਇੱਦਾਂ ਹਰ ਜਿੰਨੇ ਵੀ ਰਿਵਾਜ ਬਣੇ ਨਾ, ਇਹਨਾਂ ਦਾ ਮਤਲਬ ਵੀ ਹੈ ਕੋਈ, ਠੀਕ ਨਹੀਂ? ਤੇ ਉਹਨਾਂ ਨੂੰ ਉਹਨਾਂ ਨੂੰ ਅਸੀਂ ਫਿਰ ਭਰਮਾਂ 'ਚ ਜਾਂ ਵਹਿਮਾਂ 'ਚ ਕਹਿ ਦਿੰਦੇ ਹਾਂ ਆਪਾਂ, ਬਹੁਤ ਹੈਗੇ ਨਹੀਂ, ਆਪਾਂ ਉਹਨੂੰ ਇਹ ਬਣਾ ਇੱਦਾਂ ਆਪਾਂ ਵਰਤ ਲੈਂਦੇ ਹਾਂ, ਮਤਲਬ ਵੀ ਹੈਗਾ ਉਹਦਾ। ਤੇ ਜਿਵੇਂ ਜਿਵੇਂ ਸੋਝੀ ਆਈ ਗਈ, ਜੇ ਆਪਾਂ ਚਲੋ ਲਾਗੇ ਆ ਜੇ ਤਾਂ ਜਦੋਂ ਗੁਰੂ ਨਾਨਕ ਦੇਵ ਜੀ ਦਾ ਆਪਾਂ 550ਵਾਂ ਪ੍ਰਕਾਸ਼ ਉਤਸਵ ਮਨਾ ਰਹੇ ਹਾਂ, ਉਹਨਾਂ ਨੇ ਬਹੁਤ ਸਾਰੀਆਂ, ਤੁਸੀਂ ਵੀ ਸਮਝਦੇ ਆ ਜਾਣਦੇ ਆ, ਕਿੰਨੇ ਭਰਮ ਭਰਮ ਭਾਵ ਹਟਾਏ ਆ ਸਾਡੇ, ਠੀਕ ਨੇ? ਨਹੀਂ, ਇੱਕ ਤਾਂ ਭਰਮ ਭਾਵ ਨੇ ਨਾ ਜੀ, ਗਿਆਨ ਸਿੰਘ ਜੀ, ਇੱਕ ਭਰਮ ਭਾਵ ਨੇ, ਇੱਕ ਲੋਕ ਵਿਸ਼ਵਾਸ ਜਿਹੜੇ ਬਣੇ ਹੋਏ ਨੇ ਵੀ ਆਹ ਕੰਮ ਕਰੀਏ ਕਿ ਇਹ ਚੀਜ਼ ਇੱਦਾਂ ਹੁੰਦੀ ਹੈ, ਉਹਨੂੰ ਭਰਮ ਭਰੀਕੇ ਨਾਲ ਜੋੜ ਲਈਏ ਚਾਹੇ। ਮੈਂ ਚਾਹਣਾ, ਨਹੀਂ ਨਹੀਂ ਨਹੀਂ, ਮੈਂ ਉਹਦਾ ਜਵਾਬ ਦੇਣ ਕਾ ਤੁਹਾਨੂੰ, ਗੁਰੂ ਮਹਾਰਾਜ ਨੇ ਕਦੋਂ ਕਿਹਾ ਤੁਸੀਂ ਸ਼ਰਾਧ ਮਨਾਵੋ? ਪਰ ਅਸੀਂ ਛੱਡਦੇ ਥੋੜੋ ਆ, ਗੁਰੂ ਮਹਾਰਾਜ ਨੇ ਕਦੋਂ ਕਿਹਾ ਤੁਸੀਂ ਮਿੱਟੀਆਂ ਪੂਜੋ ਤੇ ਉਹ ਕਰੋ? ਨਹੀਂ ਨਾ, ਮੈਂ ਕਹਿ ਰਿਹਾ ਜਿਹੜਾ ਸਦੀਆਂ ਪੁਰਾਣੇ ਸਾਡੇ ਚ ਗੱਲਾਂ ਬਹਿ ਗਈਆਂ, ਉਹ ਨਹੀਂ ਨਿਕਲ ਸਕਦੀਆਂ ਇਕਦਮ, ਉਹ ਨਿਕਲ ਨਹੀਂ ਸਕਦੀਆਂ, ਉਹ ਸਾਡੇ ਘਰ ਕਰ ਗਈਆਂ। ਹੁਣ ਬਿੱਲੀ ਲੰਘਣ ਨਾਲ ਕੀ ਫਰਕ ਪੈਣਾ, ਤੇ ਖੋਤਾ ਐਨਕਣ ਨਾਲ ਕੀ ਫਰਕ ਪੈਣਾ, ਮੰਜਾ ਉਲਟਾ ਜਾਂ ਉਲਟਾ ਚਲੋ ਝਾੜੂ ਖੜਾ ਕਰਨਾ, ਉਹਦਾ ਨੁਕਸਾਨ ਹੈਗਾ ਆ ਵੀ ਡਿੱਗ ਸਕਦਾ, ਠੀਕ ਨਹੀਂ? ਸੋ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਪਣੇ ਮਨ 'ਚ ਘਰ ਕਰ ਗਈਆਂ, ਅਸੀਂ ਹਰ ਇੱਕ ਤੇ ਲਾਗੂ ਨਹੀਂ ਕਰ ਸਕਦੇ ਜੀ। ਮਿਹਰਬਾਨੀ, ਬਹੁਤ ਮਿਹਰਬਾਨੀ ਗਿਆਨ ਸਿੰਘ ਜੀ, ਬਹੁਤ ਮਿਹਰਬਾਨੀ ਤੁਹਾਡੀ। ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਈ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਚਲੋ ਆਪਾਂ ਕਿਸੇ ਦੀ ਉਹਦੀ ਨਹੀਂ, ਆਪਾਂ ਤਾਂ ਵੈਸੇ ਜ਼ਿਕਰ ਕਰ ਰਹੇ ਸੀ ਵੀ ਕਿਹੜੇ ਕਿਹੜੇ ਲੋਕ ਵਿਸ਼ਵਾਸ ਹੁੰਦੇ ਸੀ, ਚਲੋ ਜਾਂ ਅੱਜ ਵੀ ਅਸੀਂ ਮੰਨਦੇ, ਉਹਦਾ ਜ਼ਿਕਰ ਥੋੜ੍ਹਾ ਜਿਹਾ ਜ਼ਰੂਰ ਕਰੋ ਤੁਸੀਂ। ਹਾਂਜੀ, ਉਹ ਪਤਾ ਕੀ ਹੈ, ਕੋਈ ਨਾ ਕੋਈ ਉਹਦਾ ਰੀਜਨ ਤਾਂ ਹੁੰਦਾ ਹੀ ਆ ਜੀ। ਤੇ ਰਾਤ ਨੂੰ ਜਿਹੜਾ ਝਾੜੂ ਨਾ ਲਾਓ, ਕਿਉਂਕਿ ਪਤਾ ਕੀ ਆ, ਉਦੋਂ ਲਾਈਟ ਹੁੰਦੀ ਨਹੀਂ ਸੀਗੀ, ਤੇ ਵੈਸੇ ਰਾਤ ਨੂੰ ਝਾੜੂ ਲਾਉਣ ਦਾ ਕੋਈ ਮਤਲਬ ਵੀ ਨਹੀਂ ਸੀ ਹੁੰਦਾ ਗਾ, ਕਿ ਸੁਬਹਾ ਲਾਓ ਦੁਪਹਿਰੇ ਲਾਓ, ਤੇ ਵੀ ਇੱਕ ਜੇ ਆਪਾਂ ਮਤਲਬ ਇਹ ਨਹੀਂ ਚੰਗਾ ਲੱਗਦਾ ਕਿ ਰਾਤ ਨੂੰ ਝਾੜੂ ਲਾਈਏ। ਹਾਂਜੀ ਹਾਂਜੀ ਹਾਂਜੀ, ਇਹ ਵੀ। ਤੇ ਜਿਹੜਾ ਮੰਜਾ ਬੋਕਰ ਆਏ ਨੀ ਕਰਨੀ ਗੀ, ਕਿ ਠੀਕ ਤਰ੍ਹਾਂ ਘਰ ਦੇ ਵਿੱਚ ਹਰੇਕ ਚੀਜ਼ ਨਾ ਜਿਹੜੀ ਉਹ ਮਤਲਬ ਥਾਂ ਸਿਰ ਰੱਖੀ ਤੇ ਚੰਗੀ ਤਰ੍ਹਾਂ ਰੱਖੀ, ਸੋਹਣੀ ਲੱਗਦੀ ਆ। ਹਾਂਜੀ ਹਾਂਜੀ, ਮਤਲਬ ਇਹ ਜਿਹੜੀ ਵੈਸੇ ਨਹੀਂ, ਚੰਗੀਆਂ ਚੀਜ਼ਾਂ ਕਿ ਸਾਨੂੰ ਮੱਤ ਦੇਣ ਵਾਲੀਆਂ ਹੈ, ਜੇ ਆਪਾਂ ਕੱਢੀਏ ਨਾ ਹਰ ਇੱਕ ਚੀਜ਼ ਦੇ ਵਿੱਚੋਂ ਕੋਈ ਨਾ ਕੋਈ ਚੰਗੀ ਚੀਜ਼ ਮਿਲਦੀ ਆ। ਬਿਲਕੁਲ ਜੀ, ਔਰ ਉਸ ਸਮੇਂ ਦੇ ਹਿਸਾਬ ਨਾਲ ਉਹਦਾ ਬਹੁਤ ਫਾਇਦਾ ਹੁੰਦਾ ਹੋਏਗਾ। ਅੱਜ ਕੱਲ ਸਮਾਂ ਚੇਂਜ ਹੋ ਗਿਆ, ਹੁਣ ਜੇ ਬੱਚਿਆਂ ਨੂੰ ਕਹੀਏ, ਕਈ ਗੱਲਾਂ ਆਪਾਂ ਨੂੰ ਪਤਾ ਹੈ, ਬੱਚਿਆਂ ਨੂੰ ਆਪਾਂ ਕਹੀਏ, ਜਿਵੇਂ ਕਹਿੰਦੇ ਹੁੰਦੇ ਸੀ ਕਿ ਲੱਤਾਂ ਨਹੀਂ ਹਿਲਾਉਣੀਆਂ ਅੱਗੇ ਮੰਜੇ ਤੇ ਬੈਠ ਕੇ, ਉਹ ਲੱਤਾਂ ਹਿਲਾਉਂਦਾ ਬੱਚਾ, ਜੇ ਬੱਚਾ ਹਿਲਾਊਗਾ ਤੇ ਉਹ ਵੱਡਾ ਹੋ ਕੇ ਵੀ ਹਿਲਾਉਂਦਾ ਰਹੂਗਾ, ਪੈੜਾ ਲੱਗਦਾ, ਆਦਤ ਪੈ ਜਾਂਦੀ ਆ। ਤੇ ਫਿਰ ਮਾਂ ਪਿਓ ਦਾ ਫਰਜ਼ ਹੁੰਦਾ ਕਿ ਅਸੀਂ ਰੋਕੀਏ, ਕਈ ਵਾਰੀ ਕਿਵੇਂ ਰੋਕਿਆ ਜਾਂਦਾ ਬੱਚਿਆਂ ਨੂੰ, ਕਿਵੇਂ ਵੀ ਰੋਕਿਆ ਜਾਵੇ, ਉਹ ਮਤਲਬ ਰੋਕਣਾ ਹੈਗਾ ਜੀ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਵੈਸੇ। ਤੇ ਇੱਕ
ਜਿਹੜੀ ਤੁਸੀਂ ਦਿਖਾਈ ਸੀ ਨਾ ਹੁਣ ਉਹ ਸਾਂਝੀ ਦੀ, ਤੇ ਹੁਣ ਅਸੀਂ ਤਾਂ ਮਾਲਵੇ ਵਿੱਚ ਹੀ ਆ, ਬਠਿੰਡਾ ਫਰੀਦਕੋਟ ਇੱਧਰ ਨੀ ਗੀ। ਅੱਛਾ, ਤੇ ਉਹ ਵੀ ਇੱਕ ਮਤਲਬ ਕੋਈ ਮੰਨ ਤਾਂ ਮੰਨਣ, ਜਿਵੇਂ ਆਪਾਂ ਹੁਣ ਗੁੱਗਾ ਵਾਸੜੀਆ ਹੁਣ ਸਾਡੇ ਸਾਰਾ ਕੁਛ ਕਰਦੇ ਆ ਦੁਸਹਿਰਾ, ਤੇ ਉਹ ਤੁਹਾਡੇ ਪਿੰਡ ਭਾਈ ਸਾਹਿਬ ਇੱਕ ਉਹ ਜਿਹੜਾ ਗਲੋਟੇ ਦੇ ਧਾਗੇ ਦੀ ਬਣ ਗਿਆ ਸੀਗਾ, ਤੇ ਉਹ ਮੇਲਾ, ਮੇਰੀ ਭਤੀਜੀ ਉੱਥੇ ਆ ਨਾ, ਤੇ ਉਹ ਮੇਲਾ ਬੜਾ ਵਧੀਆ ਤਿੰਨ ਚਾਰ ਦਿਨ ਮਨਾਉਂਦੇ ਆ ਪਿੱਪਲ ਦੇ ਆਲੇ ਦੁਆਲੇ, ਉਹ ਕਰਦੇ ਨੇ ਰੱਖੜੀਆਂ ਤੋਂ 8 ਦਿਨ ਬਾਅਦ। ਕਹਿੰਦੇ ਉਹਦੀਆਂ ਸਹੇਲੀਆਂ ਜਿਹੜੀਆਂ ਸੀਗੀਆਂ ਉਹਨੂੰ ਚੰਗਾ ਨੀ ਸੀ ਸਮਝਦੀਆਂ, ਬੜੀ ਸਿੱਧੀ ਜੀ ਕੇ ਰੱਬ ਦਾ ਭਗਤੀ ਸੀਗੀ ਉਹ, ਤੇ ਉਹ ਗਲੋਟੇ ਦੇ ਉੱਤੇ ਹੀ ਦੇਖ ਲੋ ਉਹਨੇ ਕੀ ਕੀਤਾ, ਤੇ ਉਹਦੇ ਉੱਤੇ ਪੀਂਗ ਝੂਟ ਰਹੀ ਸੀ, ਤੇ ਫੇਰ ਉਹਨਾਂ ਨੂੰ ਲੱਗਿਆ ਵੀ ਦੇਖੋ ਇਹ ਕਿਵੇਂ ਹੈ ਜੀ। ਇਹ ਵੀ ਧਾਰਨਾ ਬਣੀ ਹੈ, ਚਲੋ ਮਿਹਰਬਾਨੀ ਜੀ, ਬਹੁਤ ਧਾਰਨਾ ਬਣ ਜਾਂਦੀ ਹੈ ਕਿ ਉਹਦੇ ਵਿੱਚੋਂ ਵੀ ਇਹੀ ਦੱਸਦੇ ਆ ਕਿ ਪਰਮਾਤਮਾ ਨੇ ਜਿਹੜੇ ਕਹਿ ਦਿੰਦੇ ਨਾ ਸਿੱਧੇ ਬੁੱਧੇ ਆਏ ਆ ਉਹ ਰੱਬ ਦੇ ਭਗਤੀ ਹੁੰਦੇ ਆ ਕਿ ਜੀ। ਮਿਹਰਬਾਨੀ, ਬਹੁਤ ਮਿਹਰਬਾਨੀ ਤੁਹਾਡੀ, ਸਮਾਂ ਅੱਗੇ ਅੱਗੇ ਨਹੀਂ ਹੁੰਦਾ, ਕਾਲਾਂ ਤੁਹਾਡੀਆਂ ਲਗਾਤਾਰ ਆ ਰਹੀਆਂ ਨੇ, ਪਰ ਮੈਨੂੰ ਲੱਗਦਾ ਨਹੀਂ ਬ੍ਰੇਕ ਤੋਂ ਬਾਅਦ ਕਾਲ ਲੈ ਹੋਊਗੀ, ਕਿਉਂਕਿ ਪਹਿਲਾਂ ਹੀ ਕਾਫੀ ਅੱਗੇ ਲੰਘ ਗਏ ਆ, ਤੇ ਬ੍ਰੇਕ ਤੋਂ ਬਾਅਦ ਬਾਕੀ ਕੋਸ਼ਿਸ਼ ਕਰਦੇ ਕਾਲ ਲੈਣ ਦੀ। ਦੇਖਦੇ ਰਹੋ ਜਸ ਪੰਜਾਬੀ। ਇਹ ਵੀ ਨਹੀਂ ਕਹਿ ਸਕਦੇ ਬ੍ਰੇਕ ਤੋਂ ਬਾਅਦ ਸਵਾਗਤ ਹੈ, ਕਿਉਂਕਿ ਪ੍ਰੋਗਰਾਮ ਦਾ ਸਮਾਂ ਜਿਹੜਾ ਉਹ ਖਤਮ ਹੋ ਗਿਆ। ਕਾਲਾਂ ਜਿਹੜੀਆਂ ਹੋਰ ਨਹੀਂ ਲੈ ਹੋਣੀਆਂ, ਮੈਂ ਹੱਥ ਬੰਨ ਕੇ ਮੁਆਫੀ ਚਾਹੁੰਦਾ, ਅਤੇ ਆਪਾਂ ਹੁਣ ਸੋਮਵਾਰ ਨੂੰ ਜਿਹੜਾ ਕਾਲਾਂ ਸਿਲਸਿਲਾ ਸ਼ੁਰੂ ਕਰਾਂਗੇ। ਕੱਲ੍ਹ ਨੂੰ ਮੇਰਾ ਪ੍ਰੋਗਰਾਮ ਲਾਈਵ ਨਹੀਂ ਹੋਣਾ, ਠੀਕ ਹੈ ਜੀ, ਅਤੇ ਕੱਲ੍ਹ ਨੂੰ ਸ਼ਾਮ ਨੂੰ ਇੱਥੇ ਇੱਕ ਟਰੱਕ, ਜਿਹੜਾ ਟਰੱਕਾਂ ਬਾਰੇ ਪ੍ਰੋਗਰਾਮ ਹੋ ਰਿਹਾ, ਉੱਥੇ ਮੈਂ ਜਾਣਾ ਹੈਗਾ ਵਾ ਲੈਥਰੋਪ, ਉੱਥੇ ਦਰਸ਼ਨ ਮੇਲੇ ਹੋਣਗੇ ਸਾਰਿਆਂ ਦੇ ਨਾਲ, ਅਤੇ ਪਰਸੋਂ ਨੂੰ ਦਰਸ਼ਨ ਮੇਲੇ ਹੋਣਗੇ ਜੀ ਤੁਹਾਡੇ ਨਾਲ ਫਰੈਜ਼ਨੋ ਦੇ ਵਿੱਚ, ਜਿਹੜੀ ਇੰਡੀਅਨ ਮਾਰਕੀਟ ਹੈ ਉਹਦੇ ਵਿੱਚ, ਉੱਥੋਂ ਅਸੀਂ ਲਾਈਵ ਕਰਾਂਗੇ ਬਿਕਰ ਬਾਦਸ਼ਾਹ ਦਾ ਪ੍ਰੋਗਰਾਮ ਜਿਹੜਾ, ਔਰ ਇੰਡੀਅਨ ਮਾਰਕੀਟ ਦੀ 12 ਅਕਤੂਬਰ ਨੂੰ ਸ਼ਨੀਵਾਰ ਨੂੰ ਗ੍ਰੈਂਡ ਓਪਨਿੰਗ ਹੈ। ਸਾਰੇ ਜਣੇ ਉੱਥੇ ਪਹੁੰਚੋ, ਉੱਥੇ ਮਿਲਾਂਗੇ, ਨਾਲੇ ਚੀਜ਼ਾਂ ਵੀ ਸਸਤੀਆਂ ਹੋਣਗੀਆਂ, ਕੁਛ ਫ੍ਰੀ ਵੀ ਹੋ ਸਕਦਾ ਹੋਣ, ਹਰ ਤਰ੍ਹਾਂ ਦੀ ਮਿਠਾਈ ਆ, ਹਰ ਤਰ੍ਹਾਂ ਦੀ ਗ੍ਰੋਸਰੀ ਆ, ਹਰ ਤਰ੍ਹਾਂ ਦਾ ਸਮਾਨ ਆ, ਅਤੇ ਹਰ ਤਰ੍ਹਾਂ ਦਾ ਖਾਣਾ ਉੱਥੇ ਜਿਹੜਾ ਮਿਲਦਾ, ਅਤੇ ਘਰੇਲੂ ਸਮਾਨ ਜਿਹੜਾ ਉਹ ਵੀ ਸਾਰਾ ਮਿਲਦਾ, ਕੱਪੜਾ ਲੱਤਾ ਵੀ ਮਿਲਦਾ, ਜੁੱਤੀਆਂ ਦੀ ਬਹੁਤ ਵਧੀਆ ਸੇਲ ਉਹਨਾਂ ਨੇ ਲਾਈ ਹੋਈ ਹੈ, ਪੰਜਾਬੀ ਜੁੱਤੀਆਂ ਦੀ ਖਾਸ ਤੌਰ 'ਤੇ, ਢੋਲਕੀ, ਹਾਰਮੋਨੀਅਮ, ਕੁਛ ਵੀ ਲੈਣਾ ਤਾਂ ਉੱਥੇ ਤੁਹਾਨੂੰ ਸਾਰਾ ਕੁਛ ਮਿਲ ਜਾਏਗਾ। ਇੰਡੀਅਨ ਮਾਰਕੀਟ 2811 ਵੈਸਟ ਕਲਿੰਟਨ ਐਵੀਨਿਊ ਫਰੈਜ਼ਨੋ ਦੇ ਵਿੱਚ, ਅਤੇ ਉੱਥੇ ਪਰਸੋਂ ਤੁਹਾਡੇ ਨਾਲ ਦਰਸ਼ਨ ਮੇਲੇ ਕਰਾਂਗੇ। ਅਖੀਰ ਦੇ ਵਿੱਚ ਈਮੇਲ ਆਈ ਡੀ ਜਿਹੜੀ ਉਹ ਨੋਟ ਕਰ ਲਓ, jaggi@justbroadcasting.com ਜਾਂ ਫਿਰ info@justbroadcasting.com, ਕੋਈ ਵੀ ਗੱਲਬਾਤ ਕਰਨ ਵਾਸਤੇ ਫੇਸਬੁੱਕ ਹੈ, ਟਵਿੱਟਰ ਹੈ, ਜਾਂ ਫਿਰ ਸਾਡਾ ਵਟਸਐਪ ਨੰਬਰ ਆਉਂਦਾ, ਜਾਂ ਫਿਰ ਮੇਰਾ ਸੈੱਲ ਨੰਬਰ ਤੁਹਾਡੇ ਕੋਲ ਹੈਗਾ 209-400-3362, ਇਹਦੇ 'ਤੇ ਵੀ ਕਾਲ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਜਾਂ ਕੋਈ ਗੱਲਬਾਤ ਕਰਨੀ ਹੈ ਤਾਂ ਕਰ ਸਕਦੇ ਹੋ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।